ब्रेक तो बाद एक और फिर तुहाडा स्वागत है फैसला देश दा। असीं लगातार चर्चा कर रहे हैं, खास पैनल साडा मौजूद है, लगातार पैनल बदलता जा रहा, तो बदलते पैनल दे विचाले ट्रेंड तो नतीजिया दे विचाले सब कुछ बदलता जा रहा, पर देश दी सत्ता दे विचाले देश दे हालात बदलेंगे कि नहीं बदलेंगे, सवाल ये बड़ा महत्वपूर्ण, उस सवाल से ही डिबेट कर रहे हैं। अमरजीत सिंह धारनी श्रोमणी दल के बुला रहे साडे नाल जुड़ चुके हैं, धारनी साहब तुहाडा बहुत स्वागत है। बूटा सिंह बराकी PDA दे बुला रहे हैं, जिहड़ा एक संगठन बनिया सीगा पंजाब एकता पार्टी तो वैसे बुला रहे हैं, बूटा सिंह बराकी तुहाडा बहुत स्वागत है। तो केवल टिंगरा ये कांग्रेस से बुला रहे हैं, केवल टिंगरा साहब हुड्डा साहब के बड़े नेड़े रहे हैं, पर हुड्डा साहब हार के नेड़े हो चुके हैं, टिंगरा साहब समझने की कोशिश करेंगे होया की है कांग्रेस में। सर जी पंधेर साहब सीनियर पत्रकार ने लगातार चर्चा में शामिल है, पंधेर साहब एक बार फिर थोड़ा स्वागत करते हैं। डॉक्टर ज्ञान सिंह एग्रो इकोनॉमिस्ट ने देश के किसानों की चिंता उन्होंने बड़ी सताती है, खेत मजदूर की चिंता सताती है, डॉक्टर ज्ञान सिंह एक बार फिर स्वागत करते हैं। सब तो पहला सवाल केवल टिंगरा साहब तुम्हें करना चाहूँगा, टिंगरा साहब कांग्रेस का देश के जो हालात है वो तुम्हें देखते पे है, हरियाणा में हालात हो जाएंगे कांग्रेस ने कभी सोचा सीगा? नहीं देखो, देश के हालात भी और हरियाणा के हालात भी इको जे, क्योंकि एक BJP नहीं जित रही, मोदी जित रहा और सारी जगह के उत्ते मोदी जित रहा। मोदी के जोड़े मुद्दे से जोड़े मैनीफेस्टो के सी तो कित है ही नहीं और पूरे 5 साल भी नहीं रहे, ते लेकिन लोग हुन जिहड़ी वोट दे रहे आ ओह मेरे ख्याल ज्यादा राष्ट्रवाद नूं दे रहे। तुसी क्यों हार रहे हो? मैं उही गल कहना चाह रहा कि या तो मोदी नूं वोट जिहड़ी आ राष्ट्रवाद दे नाम दी पै रही है, या बॉर्डर पॉलिटिक्स दी जिहड़ी उन्होंने काम किया उहदे नाम दी पै रही है, या राम मंदिर दी पै रही है। तो हुण मैनूं लगता कि भी लोगों नूं जिहड़ा है ना तो मैनूं लगता भी किसानां नूं कुछ चाहिए, ना मैनूं लगता रोज़गार कोई चाहिए लोगों, ना कोई विकास की कोई गल हुई है। ये समझ नहीं आया कि जिहड़ी वोट पई है ये किस नाम की पई है, तुसी लोकां दे और ये समझ नहीं आया कि लोकां दे मैंडेट नूं मानदे नहीं पए, वोटरां दे मैंडेट नूं मान रहे, मैंडेट नूं तां मैंडेट नूं मान रहे और मोदी दे नाम नाले तुसी अपमान भी कर रहे हो, नाले तुसी अपमान भी कर रहे हो कि लोकां नूं ये नहीं चाहिए इसलिए मोदी नूं जिताता। नहीं देखो, गल मुद्दियां दी हुंदी है, लोग सरकार की काम करती है, सरकार करती है ग्राउंड वर्क दे विच लोगों नूं रोजगार उपलब्ध कराती है, सरकार किसान नूं उहदी फसल का उचित मुआवजा दवाती है, सरकार सड़कां नूं दिंदी है, सरकार पानी बिजली दिंदी है, सरकार तो इस वास्ते चुनी जाती है। लेकिन इस सरकार नूं जदों लोगों ने चुनिया है तो यह समझ नहीं आ रहा कि किस गल तो राम मंदिर वास्ते चुनिया गया, बॉर्डर वास्ते चुनिया गया, किस वास्ते चुनिया गया। ये तो KP सिंह जी मैं तुहानू भी पुछना चाहूँगा भी ये चुनिया किस गल तो गया, तुसी भी थोड़ा जिहा अपने मोदी जी नूं अगर आपां चुनिया है सारे ने लोगों ने वोट पाई है तो यह तो पता नहीं चल रहा भी किस गल की पाई है। उन्होंने हुण दा जिहड़ा मैनीफेस्टो है जिहड़ा करंट उहदे विच ना तो रोज़गार का मुद्दा है, ना उहदे सड़क बिजली पानी की कोई गल हैगी है, ना उहदे ते कोई यह गल हैगी है कि भई आह वाला काम मोदी ने आके करना कोई गल नहीं हैगी, तो फिर किस गल तो आए वोट लोगों ने वोट दी है समझ तो बाहर। धारनी साहब दस सकते हो लोगों ने वोट क्यों पाई है? देखो पहला तो देखो हुण इन्होंने कुछ तो कहना ही है ना, देखो जे होर नहीं कुछ कहा तो घट्टो घट इन्ना ही कहता भी मोदी जिते आ जी, BJP हारी है। तो हुण कांग्रेस की ऐसी जिहड़ी दुर्दशा हो गई हिंदुस्तान दे विच, इन्होंने जो हिंदुस्तान दे विच अज तक करिया हैगा पिछले टाइम दे विच, देखो किते ना किते लोकां ने एक स्केल दे विच पा के दोहे पार्टियां देखिया तो है ही है, इसे करके जिहड़ियां धारनी साहब इस तरीके दे सकदे आ कि मोदी साहब जित गए अकाली दल भी हार गया? नहीं बिल्कुल नहीं, ऐसी गल हैगी, देखो मैं तुहानूं दसदा थोड़े बच्चे मीडिया वाले या होर आम पब्लिक जिहड़ी हैगी है जिस तरह का लोगों के बीच एक प्रचार करिया वा सी, चाहे बरगाड़ी बारे कांग्रेस का जोर भी टोटल का टोटल जो है बठिंडे और फिरोजपुर से ही लग्या वा सी, चाहे अपने खहरा साहब की गल कर लो, चाहे बीबी बलजिंदर कौर की गल कर लो, चाहे हुण आपां अगे थोड़ा जिहा चले जाइए चाहे प्रियंका गांधी की कर लीए, चाहे सिद्धू साहब उत्थे पहुंचे उन्हां दी गल कर लीए, चाहे जाखड़ साहब की गल कर लीए, सारिआं दा जोर इस गल ते लग्गिआ वा सी भी किसे तरह बीबी हरसिमरत कौर बादल हारे और सुखबीर सिंह बादल हारन। बूटा सिंह बराकी तुहाडी की प्राप्ति रही है इन्हां चोणां दे विच? सब तो वड्डी KP सिंह जी प्राप्ति यह रही है भी असीं लोकां दे मुद्दे उठाए आ, लोकां दे विच जाके साफ सुथरी इलैक्शन लड़ी आ, सच्चे मन दे नाल इलैक्शन लड़ी आ। हाँ ठीक है, जिहड़ा लोकां दा जिहड़ा भी वर्डिक्ट आया उहनूं असीं
खुले दिल ना स्वीकार करते हैं तो जिहड़े जित्ते आ उन्हां नूं वधाई दिंदे आ। अज दी तरीक दे विच तां इही आ वी असीं उन्हां दी खीर दे विच नूण पाउण च विश्वास नहीं रखते। तो किवें जित्ती, कि सीट किवें जित्ती गई है, की मैल प्रैक्टिसिज होईआं, इह मैनूं लगदा अज दा दिन शायद उचित नहीं होऊगा। जिहड़ा सानूं दिस रिहा उह तां इही आ वी पंजाब दे विच कैप्टन अमरिंदर सिंह दी कांग्रेस दी नहीं फिर तो लोगों ने अगवाई कबूली आ, विश्वास जताया वा भी जिहड़े भी मुद्दे पेंडिंग्स हैगे आ, चाहे वह फार्मर्स दे होण, यूथ दे होण, गुरु ग्रंथ साहिब दे, सारिआं नूं उह पूरा करनगे ते न्याय दिवाउणगे। ते केंद्र दे विच वी मैं एज इट इज़ ही पॉजिटिवली बोलदा होया कहिंदा मोदी साहिब ते विश्वास दवाया वा भी उन्होंने जिवें स्वामीनाथन की रिपोर्ट की गल की आ 2022 की गल की आ बारी बारी भी उस आप दे मिशन नूं उह लैके पूरन करनगे। जे नहीं पूरा करनगे ते जिहा हाल अज कांग्रेस दा होया उह जिहा बीजेपी दा हो जाऊगा। पंदेर साहब जिहड़े तिने सियासतदान बैठे इन्होंने वख-वख जिक्र किया, एक कहिंदे मोदी साहब जित गए बीजेपी हार गई, एक कहिंदे कैप्टन साहब जित गए कांग्रेस हार गई, एक मन्नणों तैयार नहीं है कि बादल साहब जित गए अकाली दल हार गया। तुसीं इस सब दे विचाले, इन्हां चेहरियां दे विचाले पार्टी की विचारधारा ओह खत्म हो गई इहदा मतलब इह मन्निया जावे? बिल्कुल जी, मैं कई मंचां तों कह चुक्या जी पार्टी की विचारधारा किसी की भी नहीं रही। और जिस तरह आप इलैक्शन तो पहला चोणों तो पहला जरा ट्रिपल जंप एक ईवेंट हों एथलैटिक्स हॉप स्किप एंड जंप वह या म्यूजिकल चेयर चलिया बहुत जोड़े है स्वोरन एनीमीज उन्होंने जी आपस दोस्तियाँ पालिया। कोई इधर चला गया जे शेर सिंह घुबाया 10 साल अकाली दल का MP होके जो उन्हें कांग्रेस वालों चंगा लताड़िया उन्हां दा ही जाके कांग्रेस दा ही कैंडीडेट बन जाए, फिर जिन्हें बनाया सी उहदे खिलाफ इलैक्शन लड़ पए। जगमीत सिंह बराड जी ने 40 साल अकाली दल नूं गालां कढ़ियां, हुण अकाली दल चलिया जाए। सो इहो जिहे बहुत सारे इंसीडेंट होए, कोई इधर उधर चला गया, तो आइडियोलॉजी तां खत्म हो गई, इह इस तों जाहिर आ। ते कम कित्थे चलदा वा, आपां पहलां वी इह गल कर रहे सीगे कि देश दे विच जिहड़ी प्रॉब्लम आ रही आ, मैं डॉक्टर ज्ञान सिंह होणा कोलों मैं माफ़ी मंगूंगा जे मेरे को गलती होणी, मैनूं सुधारन इस गल दे उत्ते कि जिहड़ा प्राइमरी सैक्टर साडा है और स्पैशली एग्रीकल्चर दे उत्ते जिहड़ी गल आउंदी आ, उत्थे एम्फेसिस कित्थे आउंदा जी? फूड सिक्योरिटी दी। बड़ी शरारत वाली गल आ, मैनूं इह हमेशा कहिंदा कि फूड सिक्योरिटी ते रहिणा, फूड सिक्योर तां साउदी अरेबिया भी है तेल बेच के, फूड सिक्योर तो वह भी हो जाते हैं। हिंदुस्तान फूड सॉवरन है और पंजाब उस फूड सॉवरनिटी का मोढ़ी है, असी उसका सिंबल है, और उस फूड सॉवरनिटी के उत्ते जी साड़ी पोलीटिकल सॉवरनिटी जुड़ी हुई है वो उत्ते हमला हो रहा, और यह साढ़े जी सियासत है, साड़ी इलैक्शन का प्रोसैस है, कितने डिस्कस नहीं होंगे कि जी जो किसान खुदकुशियां कर रहा वो इस वे फूड सॉवरनिटी का इशू थ्रैटन होया हुआ, विक्टम बन रहा, तो उस दे विच साडा इह इशू जदों बनदा ही नहीं उस फिर आ जाती है जदों आइडियोलॉजीज़ खत्म हो गई, थोड़ा एजेंडा खत्म हो गया, थोड़े पॉलिसी प्रोग्राम खत्म हो गए, फिर आ जाते जी बंदा की रह जाता जी, लोगों को रह जाए जी, परसनैलिटीज़ रह जाए ने, मैं बादल साहब के हक च वोट पाउनी है या मैं उन्होंने खिलाफ़ पाउनी है, मैं कैप्टन अमरिंदर सिंह के हक च पाउनी है खिलाफ़ पाउनी है, मैं मोदी के हक च पाउनी है खिलाफ़ पाउनी है, एजेंडे तो बिल्कुल पिछले पासे खत्म ही हो गए। रादर जी पिछले जी डॉक्टर ज्ञान सिंह उन्होंने गल की 1991 तो बाद जी वर्ल्ड लैवल के उत्ते इंटरनेशनल लैवल के उत्ते जी पॉलिसीज़ अनलीश की गई हैं उद्दे सारिया पार्टियां उन्होंने प्रोग्राम उन्होंने वो उत्ते गूठे लाए आ, उन्होंने तस्दीक की आ, और कांग्रेस और बीजेपी तो आपस इन्हों का कंपीटिशन है कि उस पॉलिसी होर एफिशेंटली किवें इंप्लीमेंट करना, लोगों का गल घुट के असी एक सरमाएदारी सिस्टम जोड़ा है वह बचा के रखना। तुम यूरोप देखो पोस्ट कैपिटलिज्म का सिस्टम आ गया, असी नॉलेज बेस्ड सारा काम होना शुरू हो गया, असी हाले भी कितने बैठे हैं जी अंबानी ते अडानिया नू प्रॉफिट किवें वधाउणा, असी नॉलेज बेस अपना असी एक पासे तां गल करदे आ साडे कोले सदियां दी साडे कोल नॉलेज बेस आ, साडे कोले किसे कदे तां असी आयुर्वेद दी भी गल करदे आ, वेद पुराणा दी गल करदे आ, स्पिरिचुअल लैवल दी गल करदे आ, पर फिर दूसरे पासे पंजाब दे विच जिथे गुरु नू या शब्द नू पूजिया जांदा होवे असी नॉलेज दे बेस दे उत्ते नॉलेज इंडस्ट्री दे उत्ते नॉलेज नू असी प्रमोट ही नहीं करदे, असी फिर हाले भी कैपिटल से फसे हुए हैं। सो इस लैवल की जी डाइकोटमी है ये साड़ी जी सियासत है वो जो डिबेट का हिस्सा ही नहीं बनती तो फिर डिजास्टर होने लाजमी ने जी। डॉक्टर ज्ञान सिंह पंदेर साहब ने बहुत वधिया तरीके सारा कुछ डिफाइन किया है, सवाल यह है बादल साहब अकाली दल तो वड्डे हो गए, मोदी साहब बीजेपी तो वड्डे हो गए, कैप्टन साहब कांग्रेस तो वड्डे हो गए, चर्चा चल रही हैगी। सवाल है कि जिहड़े एजेंडे आ पंजाब दे, कोई आनंदपुर मते का जिक्र करना चाहिए नहीं करना चाहिए, चंडीगढ़ का जिक्र करना चाहिए नहीं करना चाहिए, पंजाबी बोलते इलाकों का जिक्र करना चाहिए नहीं करना चाहिए,
किसान के मुद्दों का जिक्र करना चाहिए नहीं करना चाहिए का सवाल यह है कि एजेंडे जिहड़े पंजाब के हकी मंगा के संघी ढांचे जिक्र तुम वार बार करते पे हो संघी ढांचा शंभू बट्ट तो बाद जाके सारे भुल जाते हैं हूँ तो इस बार तो शंभू बट्ट तो अंदर भी किसी याद नहीं आया के पी सिंह जी तुम गल कर रहे धारनी होना ना भी बादल जित गया अकाली दल हार गया मैंने तो लगता कि अकाली दल का इतिहास बहुत ही माण वाला सी कि संघी ढांचे आनंदपुर साहब का मता पाया पास किया गया सी अज आनंदपुर साहब के मते की संघी जिवें अकाली दल घुट रहा है मैं कदे कोई रीजनल पार्टी इस तरह घुट दी देखी हैगी पंजाब दे विच साडा पानी सातो खोया जा रहा है थ्रू एम एस पी साडे ते पैड़ी इंपोज की हुई है तो उहदे फिर साडा दरियावां दा पानी सातो खोया जा रहा है कांग्रेस तो पहले ही सेंट्रलिस्ट टेंडेंसी वाली सी बीजेपी सेंट्रलिस्ट टेंडेंसी वाली आई चाहे वह पोलीटिकल फील्ड है चाहे वह फाइनेंस का फील्ड है पर अकाली दल जो आनंदपुर साहब के मते का बड़ी प्रोड़ता करता सी उन्हें भी यदा जोड़ा है संघी घुटती बाकी गल जी दूजी पार्टियां की हैगी मैं तो लगता कि ओवर द पीरियड ऑफ टाइम ये आम बंदे संघी घुट रहे हैं तो अमर बेल उन्होंने इस तरह पा रहा है कि दस के अमर बेल की छाँव नाल थोड़ी धुप्प की जी खरोच है वह कटूगी जो कि अमर बेल ने खाना हों असी इकनोमिक मॉडल गलत लाया जिस सारिया पार्टियां साढ़े जिम्मेवार ने इतों तक कि लैफ्ट वाले भी जोड़े अच्छे साफ हो रहे हैं वो भी मतलब यू टर्न मर गए थे जोड़ा इकनोमिक मॉडल असी प्रो कारपोरेट लाया वो असी आम लोगों दुरकार रहे हैं उजाड़ रहे हैं धारनी साहब सवाल यह हैगा कि जे अकाली दल जिन्हां मुद्दियां ते जिन्हां जिन्हें जिहड़े एजेंडे लैके अकाली दल चलदा सी जिन्हां दे हतैशी अकाली दल खुद नूं कहिंदा हुंदा सीगा अकाली दल आपदी सियासत नूं आप खत्म करदा पिया अकाली दल सिर्फ बादल परिवार केंद्रित होकर रह गया तारनी साहब नहीं नहीं इस तरह की गल नहीं के पी जी एक्चुअली ये हैगा कि ये जिहड़ी इलैक्शन सी ਇਹ ਦੇਸ਼ ਦੀ ਇਲੈਕਸ਼ਨ ਸੀ ਨਾ ਕਿ ਪੰਜਾਬ ਦੀ ਇਲੈਕਸ਼ਨ ਸੀ ਪੰਜਾਬ ਦੇ ਮੁੱਦਿਆਂ ਦਾ ਜ਼ਿਕਰ ਨਹੀਂ ਹੋਣਾ ਚਾਹੀਦਾ ਸੀਗਾ ਧਾਰਨੀ ਸਾਹਿਬ ਕਿਹੋ ਜਿਹੀਆਂ ਗੱਲਾਂ ਕਰਦੇ ਪਏ ਤੁਸੀਂ ਮੇਰੀ ਗੱਲ ਸੁਣ ਲਓ ਧਾਰਨੀ ਸਾਹਿਬ ਕਿਸੇ ਵੀ ਤੁਸੀਂ ਆਦੇ ਚੋਣ ਰੈਲੀ ਦੇ ਵਿੱਚ ਚੋਣ ਪ੍ਰਚਾਰ ਦੇ ਵਿੱਚ ਤੁਸੀਂ ਮੋਦੀ ਤੋਂ ਇਲਾਵਾ ਪੰਜਾਬ ਦੇ ਏਜੰਡੇ ਦੀ ਗੱਲ ਤੱਕ ਨਹੀਂ ਕੀਤੀ ਤੁਸੀਂ ਦੇਖੋ ਗੱਲ 5 ਸਾਲ ਤੁਸੀਂ ਸਰਕਾਰ ਦੇ ਵਿੱਚ ਰਹੇ ਹੋ ਭਾਈਵਾਰ ਰਹੇ ਹੋ ਤੁਸੀਂ ਉੱਤੇ ਪੰਜਾਬ ਦੇ ਮੁੱਦਿਆਂ ਦਾ ਕਿਹੜਾ ਜ਼ਿਕਰ ਕੀਤਾ ਦੇਖੋ ਗੱਲ ਇਹ ਹੈਗਾ ਹੈ ਜਦੋਂ SYL ਬਣਨ ਦੀ ਤਿਆਰੀ ਕਰੀ ਸੀ ਔਰ ਕੁਝ ਵਾਹ ਵੀ ਦਿੱਤੀ ਸੀ ਤਾਂ ਉਹ ਕੀ ਮੁੱਦਾ ਸੀ ਪਾਣੀ ਦਾ ਮੁੱਦਾ ਸੀ ਜਾਂ ਕਾਹਦਾ ਮੁੱਦਾ ਸੀ ਇਸੇ ਕਰਕੇ ਕਰਿਆ ਸੀ ਉਹ ਅਕਾਲੀ ਦਲ ਨਹੀਂ ਕਰਿਆ ਸੀ ਔਰ ਅਸੀਂ BJP ਦੇ ਵਿੱਚ ਹੁੰਦੇ ਹੋਏ ਸਾਰਾ ਕੁਝ ਕਰਿਆ ਸੀ ਦੇਖੋ ਅਕਾਲੀ ਦਲ ਨੇ ਕੋਈ ਆਪਣਾ ਮੁੱਦਾ ਜਿਹੜਾ ਹੈਗਾ ਛੱਡਿਆ ਨਹੀਂ ਹੈਗਾ ਨਾ ਹੀ ਪਾਣੀ ਦਾ ਛੱਡਿਆ ਨਾ ਹੀ ਪੰਜਾਬੀ ਬੋਲਣ ਦਾ ਛੱਡਿਆ ਹੈਗਾ ਨਾ ਹੀ ਚੰਡੀਗੜ੍ਹ ਦਾ ਛੱਡਿਆ ਹੈਗਾ ਇਹ ਸਾਰੇ ਮੁੱਦੇ ਜਿਉਂ ਦਾ ਚੰਡੀਗੜ੍ਹ ਦੇ ਵਿੱਚ ਪੰਜਾਬੀ ਭਾਸ਼ਾ ਲਈ ਤਾਂ ਤੁਸੀਂ ਕੁਝ ਕੰਮ ਨਹੀਂ ਕਰ ਸਕੇਗੇ ਹੁਣ ਤੱਕ ਮੁਜ਼ਾਹਰੇ ਹੋ ਰਹੇ ਆ ਪੰਜਾਬੀ ਬੋਲੀ ਦੇ ਲਈ ਇੱਥੇ ਸਰਕਾਰੀ ਭਾਸ਼ਾ ਤੁਸੀਂ ਲਾਗੂ ਨਹੀਂ ਕਰਵਾ ਸਕੇ ਤੁਸੀਂ ਇੱਕ ਹੈਲਮਟ ਤੇ ਜਿੱਤ ਦਵਾ ਕੇ ਤੁਸੀਂ ਐਂ ਸਮਝਦੇ ਪਤਾ ਨਹੀਂ ਕੀ ਅਸੀਂ ਚੰਡੀਗੜ੍ਹ ਜਿੱਤ ਲਿਆ ਧਾਰਨੀ ਸਾਹਿਬ ਦੇਖੋ ਮਾਫ਼ ਕਰਨਾ ਤੁਸੀਂ ਪੰਜਾਬੀ ਮੁੱਦਿਆਂ ਦਾ ਜ਼ਿਕਰ ਕਰਦੇ ਹੋ ਅਕਸਰ ਤਾਂ ਤੁਹਾਨੂੰ ਸਵਾਲ ਕਰ ਰਿਹਾ ਮੈਂ ਨਹੀਂ ਨਹੀਂ ਬਿਲਕੁਲ ਦੇਖੋ ਪੰਜਾਬੀ ਮੁੱਦੇ ਜਿਹੜੇ ਹੁਣ ਇਸ ਜਿਹੜੀ ਇਲੈਕਸ਼ਨ ਸੀ ਇਹਦੇ ਵਿੱਚ ਇਹਨਾਂ ਮੁੱਦਿਆਂ ਦਾ ਕੋਈ ਮਤਲਬ ਨਹੀਂ ਸੀ ਬਣਦਾ ਕਿਉਂਕਿ ਦਿੱਲੀ ਕਮਾਲ ਕਰਦੇ ਹੋ ਧਾਰਨੀ ਸਾਹਿਬ ਕਿਹੋ ਜਿਹਾ ਆਰਗੂਮੈਂਟ ਰੱਖ ਰਹੇ ਹੋ ਤੁਸੀਂ ਨਹੀਂ ਨਹੀਂ ਦੇਖੋ ਇਹ ਦਿੱਲੀ ਦੀ ਇਲੈਕਸ਼ਨ ਸੀ ਔਰ ਦਿੱਲੀ ਦੇ ਨਾਲ ਹੀ ਜਿਹੜਾ ਹੈਗਾ ਉਹ ਜਿਹੜੀ ਸਾਡੀ ਭਾਈਵਾਲ ਪਾਰਟੀ ਹੈਗੀ ਆ ਉਹਦੇ ਮੁੱਦਿਆਂ ਨਾਲ ਕਿਉਂਕਿ ਸਰਕਾਰ ਤਾਂ ਪ੍ਰਾਈਮ ਮਿਨਿਸਟਰ ਨੇ ਬਣਨਾ ਹੈਗਾ ਕੰਟਰੀ ਦੇ ਵਿੱਚ ਜੇ ਅਸੀਂ ਅੱਜ ਪੰਜਾਬ ਦੀਆਂ ਮੁੱਦਿਆਂ ਨੂੰ ਉਹਦੇ ਵਿੱਚ ਚੇੜੀਏ ਤਾਂ ਉਹ ਮੈਨੂੰ ਇਹ ਲੱਗਦਾ ਵੀ ਇਹ ਹਾਂ ਇਹ ਇੱਕ ਪਲੇਟਫਾਰਮ ਤੇ ਜਾ ਕੇ ਇਹਦਾ ਮਤਲਬ ਜਿਹੜੇ ਤੁਹਾਡੇ ਤੇ ਇਲਜ਼ਾਮ ਲੱਗਦੇ ਆ ਕਿ ਤੁਸੀਂ ਮੋਗੇ ਵਿੱਚ ਆਪਦੇ ਅੰਡੇ ਛੱਡ ਦਿੱਤੇ ਆ ਉਹ ਇਲਜ਼ਾਮ ਸਹੀ ਨਹੀਂ ਬਿਲਕੁਲ ਨਹੀਂ ਛੱਡੇ ਅਸੀਂ ਨਾਲ ਹੈ ਧਾਰਨੀ ਸਾਹਿਬ ਨੂੰ ਮੈਂ ਚੇਤੇ ਕਰਾਉਣਾ ਚਾਹੂੰਗਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨ ਬਣਨ ਤੋਂ ਪਹਿਲਾਂ ਇਹ ਆਪਣਾ ਇਤਿਹਾਸ ਆਪੇ ਦੇਖ ਲੈਣ ਹਰੇਕ ਪਾਰਲੀਮੈਂਟ ਇਲੈਕਸ਼ਨ ਵੇਲੇ ਸ਼੍ਰੋਮਣੀ ਅਕਾਲੀ ਦਲ ਆਪਣਾ ਮੈਨੀਫੈਸਟੋ ਅਲੱਗ ਰਿਲੀਜ਼ ਕਰਦਾ ਇਹ ਪਹਿਲੀ ਇਲੈਕਸ਼ਨ ਹੈ ਕਿ ਜਦ ਕਿ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਜਿਹੜਾ ਹੈਗਾ ਮੈਨੀਫੈਸਟੋ ਇੱਕ ਸਵਾਲ ਲੈ ਲਾਂ ਤਾਂ ਭਦੇਰ ਸਾਹਿਬ ਸਿਰਫ ਇੱਕ ਸਵਾਲ ਉਸ ਤੋਂ ਬਾਅਦ ਵਾਪਸ ਨਾ ਧਾਰਨੀ ਸਾਹਿਬ ਤੁਸੀਂ ਇਸੇ ਮੰਚ ਤੇ ਬਹਿ ਕੇ ਇੱਥੇ ਵਾਅਦਾ ਕੀਤਾ ਸੀਗਾ ਕਿ ਇਲੈਕਸ਼ਨ ਤੋਂ 2-3 ਦਿਨ ਪਹਿਲਾਂ ਸਾਡਾ ਮੈਨੀਫੈਸਟੋ ਆ ਜਾਊਗਾ ਉਹਦਾ ਜਵਾਬ ਦਿਓ ਨਹੀਂ ਠੀਕ ਹੈ ਪਾਰਟੀ ਦੇ ਵਿੱਚ ਇਹ ਗੱਲ ਹੋਈ ਹੈ ਕਿ ਅਸੀਂ ਸਾਡੀ ਭਾਈਵਾਲ ਪਾਰਟੀ ਹੈਗੀ ਸਾਨੂੰ ਉਹਦੇ ਨਾਲ ਹੀ ਉਸ ਚਲੋ ਭਦੇਰ ਸਾਹਿਬ ਆਪਣੀ ਗੱਲ ਕੰਟੀਨਿਊ ਕਰੋ ਤੇ ਫਿਰ ਜੀ ਇਹ ਐਕਸੈਪਟ ਕਰ ਲਈਏ ਜਿਵੇਂ ਦਿੱਲੀ ਦੇ ਵਿੱਚ ਵੀ ਹੈਗਾ ਕਿ ਤੁਸੀਂ ਸਟੇਟ ਦੀ ਇਲੈਕਸ਼ਨ ਲੜ ਲਿਆ ਕਰੋ ਅਸੈਂਬਲੀ ਦੀਆਂ ਅਤੇ ਅਕਾਲੀ ਦਲ ਜਿਹੜਾ ਹੈਗਾ BJP ਦੇ ਸਿੰਬਲ ਦੇ ਉੱਤੇ 13 ਦੀਆਂ 13 ਸੀਟਾਂ ਜਿਹੜੀਆਂ ਹੈਗੀਆਂ ਉਹ ਪਾਰਲੀਮੈਂਟ ਦੀਆਂ ਮੰਨ ਲਿਆ ਕਰਨ ਜੇ ਆਪਾਂ ਇਹ ਗੱਲ ਕਰਨੀ ਹੈ ਇਹ ਬਿਲਕੁਲ ਲੋਕਾਂ ਦੇ ਵਿੱਚ ਇਸ ਵੇਲੇ ਜਾ ਰਿਹਾ ਕਿ ਅਕਾਲੀ ਦਲ ਸਟੇਟ ਦੇ ਵਿੱਚ ਸੀਨੀਅਰ ਪਾਰਟਨਰ ਹੁੰਦੇ ਹੋਏ ਵੀ ਇਸ ਵਾਰ ਆਪਣੀ ਕੰਪਲਸ਼ਨਸ ਕਰਕੇ ਕਿਉਂਕਿ ਉਹਨਾਂ ਦੇ ਉੱਤੇ ਜਿਹੜੀ ਹੈਗੀ ਆ ਯਾਨੀ ਕਿ ਪ੍ਰੈਸ਼ਰ ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਸੰਘੀ ਢਾਂਚੇ ਦਾ ਸੰਘ ਅਕਾਲੀ ਦਲ ਨੇ ਖੁਦ ਹੀ ਘੁੱਟ ਲਿਆ
ਸੰਘੀ ਢਾਂਚੇ ਦਾ ਜਿਹੜੀ ਗੱਲ ਆ ਨਾ ਜੀ, ਉਹਦੇ ਵਿੱਚ ਮੈਂ ਇੱਕ ਆਈਡੀਓਲੋਜੀਕਲ ਇਸ਼ੂ ਜਿਹੜਾ ਸਾਹਮਣੇ ਆਇਆ ਕਿ ਜਿਹੜੀ 1991 ਤੋਂ ਬਾਅਦ ਜਿਹੜੀਆਂ ਨਵੀਆਂ ਗਲੋਬਲ ਲੈਵਲ 'ਤੇ WTO ਜਾਂ ਜਿਹੜਾ ਗੈਟ ਸਮਝੌਤੇ ਤੋਂ ਬਾਅਦ ਸਿਚੁਏਸ਼ਨ ਚੇਂਜ ਹੋ ਗਈ, ਟੋਟਲ ਜਿਹੜਾ ਟਰਮਸ ਆਫ ਰੈਫਰੈਂਸਿਸ ਨੇ ਉਹ ਸਾਰੀਆਂ ਚੇਂਜ ਹੋ ਗਈਆਂ। ਉਹਦੇ 'ਚ ਗੱਲ ਇਹ ਸੀ, ਉਸ ਤੋਂ ਪਹਿਲਾਂ ਇਹ ਸੀਗਾ ਜੀ ਮੈਨੂੰ ਰਿਸੋਰਸਿਸ ਚਾਹੀਦੇ ਸੀ ਟੂ ਪ੍ਰੋਡਿਊਸ ਮੋਰ, ਤਾਂ ਕਿ ਵੀ ਮੇਰੇ ਕੋਲ ਜ਼ਿਆਦਾ ਪੈਦਾਵਾਰ ਹੋਊਗੀ, ਮੈਂ ਜ਼ਿਆਦਾ ਬਾਜ਼ਾਰ 'ਚ ਸਿੱਟੂਗਾ ਅਤੇ ਮੇਰੀ ਉਹਨੂੰ ਜ਼ਿਆਦਾ ਮੇਰੀ ਆਮਦਨ ਹੋਊਗੀ। ਹੁਣ ਸਿਚੁਏਸ਼ਨ ਇੰਨੀ ਕੁ ਆ ਗਈ ਹੈ, ਬਦਲਤੀ ਹੈ, ਟਰਮਸ ਆਫ ਟ੍ਰੇਡ ਇੰਨੇ ਬਦਲ ਗਏ ਆ ਕਿ ਜਿਹੜੇ ਮੇਰੇ ਗਿਵਨ ਰਿਸੋਰਸਿਸ ਨੇ ਮੈਂ ਉਹਦੇ ਨਾਲ ਵੀ ਜਿਹੜਾ ਪ੍ਰੋਡਿਊਸ ਕਰਦਾ ਮੇਰੇ ਕੋਲ ਤਾਂ ਉਹ ਵੀ ਨਹੀਂ ਵਿਕਦਾ। ਸੋ ਮੇਰਾ ਜਿਹੜਾ ਕ੍ਰਾਈਸਿਸ ਉਹ ਇਹ ਹੈ ਕਿ ਹੁਣ ਮਾਰਕੀਟਿੰਗ ਦਾ ਇਸ਼ੂ ਆ, ਸੋ ਰਿਸੋਰਸਿਸ ਜਿਹੜੇ ਹੈਗੇ ਜਿਸ ਤਰ੍ਹਾਂ ਪਾਣੀ ਆ, ਜਿਹੜੀ ਜ਼ਮੀਨ ਆ, ਉਹ ਜਿਹੜੇ ਸਾਡੇ ਰਿਸੋਰਸਿਸ ਨੇ ਉਹ ਉਹਨਾਂ ਦੀ ਅਹਿਮੀਅਤ ਘੱਟ ਗਈ ਸਾਨੂੰ ਮੰਡੀ, ਕਿਉਂਕਿ ਸਾਰਾ ਟੋਟਲ ਜਿਹੜਾ ਸਿਸਟਮ ਹੈ ਉਹ ਮਾਰਕੀਟ ਡਰਿਵਨ, ਮਾਰਕੀਟ ਫੋਰਸਿਸ ਦਾ ਵਾ। ਮੈਂ ਤਾਂ ਇੱਥੇ ਤੱਕ ਕਹਿੰਦਾ ਕਿ ਮਾਰਕੀਟ ਫੰਡਾਮੈਂਟਲਿਜ਼ਮ, ਜਿਵੇਂ ਆਪਾਂ ਰਿਲੀਜੀਅਸ ਫੰਡਾਮੈਂਟਲਿਜ਼ਮ ਕਹਿੰਦੇ ਆ ਨਾ, ਉਸੇ ਤਰ੍ਹਾਂ ਮਾਰਕੀਟ ਫੰਡਾਮੈਂਟਲਿਜ਼ਮ ਦੇ ਵੀ ਜਿਹੜੀਆਂ ਫੋਰਸਿਸ ਨੇ ਉਹ ਕੰਮ ਕਰ ਰਹੀਆਂ ਨੇ। ਉਹਦੇ ਵਿੱਚ ਅਸੀਂ ਫਿੱਟ ਨਹੀਂ ਹੋ ਰਹੇ, ਔਰ ਉਹਦੇ ਵਿੱਚ ਜਿਹੜੀਆਂ ਹੈਗੀਆਂ ਸਾਨੂੰ ਸਾਡੀ ਪ੍ਰੋਡਿਊਸ ਆਪਣਾ KPG ਨਿੱਕੀ ਜਿਹੀ ਗੱਲ ਫੜ ਲੈਂਦੇ ਨੇ ਜੀ, ਤੁਹਾਡੇ ਉੱਤੇ ਫਾਈਟੋ ਸੈਨੇਟਰੀ ਮੈਜਰਸ ਲਾ ਦਿੰਦੇ ਨੇ ਜੀ, ਤੁਹਾਡੇ ਆਹ ਠੀਕ ਨਹੀਂ, ਤੁਹਾਡੇ ਵੋ ਠੀਕ ਨਹੀਂ, ਤੁਹਾਡਾ ਜਿਹੜਾ ਤੁਸੀਂ ਇਹ ਦੇਖੋ ਜਿਹੜਾ ਹਿੰਦੁਸਤਾਨ ਦਾ ਅੰਬ ਹੈ ਉਹ ਯੂਰਪ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਵੇਚ ਨਹੀਂ ਸਕਦਾ, ਕਿਉਂਕਿ ਕਹਿੰਦੇ ਡੰਡੀ ਦੇ ਕੋਲ ਇੱਕ ਬੈਕਟੀਰੀਆ ਹੁੰਦਾ ਜੀ, ਉਹ ਉੱਥੋਂ ਦੀ ਉੱਥੇ ਫੈਲ ਜੂਗਾ ਜੇ ਉਹਨੂੰ ਖਰਾਬ ਕਰ ਦੂਗਾ। ਸੋ ਉਹਨਾਂ ਦਾ ਸਮਾਨ, ਉਹਨਾਂ ਦਾ ਸਭ ਕੁਝ ਸਾਡੇ ਇੱਥੇ ਆਉਂਦਾ, ਅਸੀਂ ਉਹਨਾਂ ਨੂੰ ਨਹੀਂ, ਸਾਡਾ ਤਾਂ ਚਾਈਨਾ ਦਾ ਵੀ ਅਸੀਂ ਡੰਪਿੰਗ ਗਰਾਊਂਡ ਬਣਿਆ ਹੋਇਆ, ਅਸੀਂ ਯੂਰਪੀਅਨ ਜਿਹੜੀ ਇੰਡਸਟਰੀ ਆ ਉਹਦੀ ਰਹਿੰਦ ਖੂੰਹਦ ਦਾ ਵੀ ਡੰਪਿੰਗ ਗਰਾਊਂਡ ਬਣਿਆ, ਸਾਡਾ ਸਮਾਨ ਬਾਹਰ ਵਿਕਦਾ ਨਹੀਂ। ਸਾਡੀ ਜਿਹੜੀ ਪੰਜਾਬ ਦੀ ਕਣਕ ਆ ਉਹਦੇ 'ਚ ਕਹਿ ਦਿੰਦੇ ਨੇ ਪੈਸਟੀਸਾਈਡ ਦਾ ਰੈਜੀਡਿਊ ਆ, ਕਿਸੇ ਕੁਛ ਕਿਤੇ ਕੁਛ। ਸੋ ਜਿਹੜੀ ਤੁਹਾਡੀ ਅਵੇਲੇਬਲ ਪ੍ਰੋਡਿਊਸ ਹੈ ਤੁਹਾਡੀ ਤਾਂ ਉਹ ਨਹੀਂ ਵਿਕਦੀ, ਤੋ ਇਸ ਲਈ ਤੁਹਾਡਾ ਜਿਹੜਾ ਹੈਗਾ ਉਹ ਕ੍ਰਾਈਸਿਸ ਖੜ੍ਹਾ ਹੋਇਆ ਆ। ਸੋ ਜਿਹੜੀ ਹੈ ਔਰ ਫਿਰ ਇਸ ਲਈ ਕਿਉਂਕਿ ਗੱਲ ਸਾਰੀ ਮੰਡੀ ਦੇ ਉੱਤੇ ਆ, ਔਰ ਜਿਹੜੀਆਂ ਮਾਰਕੀਟ ਫੋਰਸਿਸ ਨੇ ਉਹੀ ਤੁਹਾਡੀ ਪੋਲੀਟਿਕਸ ਨੂੰ ਡਿਫਾਈਨ ਕਰਦੀਆਂ ਨੇ, ਤਾਂ ਫਿਰ ਸੰਘੀ ਢਾਂਚਾ ਜਿਹੜਾ ਹੈਗਾ ਉਹ ਸੋਵਰੈਨਿਟੀ ਜਿਹੜੀ ਮੈਂ ਪਹਿਲਾਂ ਗੱਲ ਕਰਦਾ ਸੀ ਪੋਲੀਟੀਕਲ ਸੋਵਰੈਨਿਟੀ ਦੀ, ਹੁਣ ਉਹ ਤੁਹਾਡੀ ਯੂਨੀਅਨ ਗਵਰਨਮੈਂਟ ਦੀ ਵੀ ਸੋਵਰੈਨਿਟੀ ਉਨੀ ਹੈ ਨਹੀਂ ਕਿ ਤੁਹਾਡੇ ਇਸ਼ੂਜ਼ ਡਿਸਾਈਡ ਕਰ ਦੇਵੇ। ਉਹ ਜਿਹੜੀ ਸੋਵਰੈਨਿਟੀ ਆ ਉਹ ਮਾਰਕੀਟ ਫੋਰਸਿਸ ਦੇ ਕੋਲ, ਔਰ ਸਪੈਸ਼ਲੀ ਮਲਟੀਨੈਸ਼ਨਲ ਕੰਪਨੀਜ਼ ਦੇ ਜਿਹੜੇ ਟੋਟਲ ਉਹਨਾਂ ਦੇ ਸਿੰਡੀਕੇਟ ਬਣੇ ਹੋਏ ਆ ਉਹਨਾਂ ਦੇ ਕੋਲ ਤੁਹਾਡੀ ਸੋਵਰੈਨਿਟੀ ਦਾ ਹੈਗਾ। ਤਾਂ ਸੋ ਸੰਘੀ ਢਾਂਚਾ ਤਾਂ ਬਹੁਤ ਦੂਰ ਦੀ ਗੱਲ ਹੋ ਗਈ, ਤੁਹਾਡੀ ਨੈਸ਼ਨਲ ਸੋਵਰੈਨਿਟੀ ਐਟ ਸਟੇਕ ਹੈ। ਬੂਟਾ ਸਿੰਘ ਬਰਾਗੀ, ਜਦੋਂ ਪ੍ਰਚਾਰ ਕਰਨ ਜਾਂਦੇ ਸੀ ਤੁਹਾਡੀ ਪਾਰਟੀ ਜਾਂ ਤੁਹਾਡੀ ਪਾਰਟੀ ਦੇ ਸਹਿਯੋਗੀ ਸਾਰੇ, ਇਹ ਕ੍ਰਾਈਸਿਸ ਨਜ਼ਰ ਆਇਆ? ਨਹੀਂ, ਬਿਲਕੁਲ ਵੀ ਨਹੀਂ ਸੀ, ਬੜੇ ਆਸਮਾਨ ਸੀ ਜੀ। ਜਿਹੜੀਆਂ ਵੀ ਗੱਲਾਂ ਪੰਧੇਰ ਸਾਹਿਬ ਨੇ ਕਹੀਆਂ ਜਾਂ ਦੂਜੇ ਤੁਹਾਡੇ ਪੈਨਲਿਸਟ ਕਹਿ ਰਹੇ ਨੇ, ਸਾਰੀਆਂ ਗੱਲਾਂ ਲੋਕਾਂ ਦੇ ਸਨਮੁਖ ਸੀ। ਮੈਨੂੰ ਲੱਗਦਾ ਲੋਕ ਵੀ ਜਿਹੜੇ ਪੰਜਾਬ ਦੇ ਬੇਸਿਕ ਇਸ਼ੂ ਸੀਗੇ ਉਹਨਾਂ ਨੂੰ ਅੱਜ ਦੀ ਤਰੀਕ ਦੇ ਵਿੱਚ ਛੱਡ ਚੁੱਕੇ ਨੇ, ਉਹ ਵੀ ਇੱਕ ਇੱਕ ਵਹਿਣ ਦੇ ਵਿੱਚ ਬਹਿ ਚੁੱਕੇ ਨੇ, ਚਾਹੇ ਉਹ ਚਮਕ ਦਮਕ ਵਾਲਾ ਹੋਵੇ, ਚਾਹੇ ਉਹ ਝੂਠੇ ਲਾਰੇ ਦੇ ਵਾਅਦਿਆਂ ਵਾਲਾ ਹੋਵੇ। ਅਸੀਂ ਹਰੇਕ ਰੈਲੀ, ਹਰੇਕ ਕੰਪੇਨ ਦੇ ਵਿੱਚ ਆਪਦੇ ਵਿੱਚ ਪੰਜਾਬ ਦੀ ਗੱਲ ਕੀਤੀ, ਪੰਜਾਬ ਦੇ ਪਾਣੀ ਦੀ ਗੱਲ ਕੀਤੀ, ਪੰਜਾਬੀ ਬੋਲਦੇ ਇਲਾਕਿਆਂ ਦੇ ਗੱਲ ਕੀਤੀ, ਅਤੇ ਰਿਜ਼ਲਟ KPG ਮੈਨੂੰ ਕੋਈ ਉਹਦੇ 'ਚ ਨਮੋਸ਼ ਨਹੀਂ ਹੁੰਦੀ ਕਹਿਣ ਦੇ, ਸਾਡੇ ਤੁਹਾਡੇ ਸਾਰਿਆਂ ਦੇ ਆਪਣੇ ਸਾਹਮਣੇ ਆ ਵੀ ਉਹੀ ਜਿਹੜੇ ਪਰਿਵਾਰਵਾਦ ਦੀ ਸਿਆਸਤ ਪੰਜਾਬੀਆਂ ਨੇ ਵੀ ਐਂਡੋਰਸ ਕੀਤੀ ਆ। ਮੈਂ ਇਹਦੇ ਪਿੱਛੇ ਹੁਣ ਕਾਰਨ ਕੀ ਆ, ਇਸ ਮੈਂ ਕਹਿੰਦਾ ਮੈਂ ਡਿੱਗਦੀ ਨਹੀਂ ਕਹੂੰਗਾ, ਇਸ ਮਾਨਸਿਕ ਪੱਧਰ 'ਤੇ ਅਸੀਂ ਪਹੁੰਚ ਚੁੱਕੇ ਹਾਂ। ਹੁਣ ਇਹਦੇ ਵੱਖਰੇ ਕਾਰਨ ਆ, ਉਹ ਜਿਹੜੇ ਮੈਂ ਸਮਝਦਾ ਇਹਨਾਂ ਦੇ ਹੈਗੇ ਐਕਸਪਰਟ ਹੈਗੇ ਉਹ ਕਾਰਨ ਲੱਭਣਗੇ, ਪਰ ਅੱਜ ਵੱਡੀਆਂ ਗੱਲਾਂ ਆਪਾਂ ਕਰੀ ਜਾਈਏ, ਪਰ ਓਵਰਆਲ ਇਹ ਆ ਵੀ ਪੰਜਾਬੀਆਂ ਦੇ ਕੰਨਾਂ ਦੇ ਵਿੱਚ ਅਸੀਂ ਉੱਚੀ ਉੱਚੀ ਸੰਘ ਪਾੜ ਪਾੜ ਕੇ ਤੁਹਾਡੇ ਹੀ ਇੱਥੇ ਬੈਠ ਬੈਠ ਕੇ ਅਸੀਂ ਵੀ ਇਸ਼ੂ ਓਰੀਐਂਟਡ ਡਿਬੇਟਾਂ ਕੀਤੀਆਂ, ਇਸ਼ੂ ਓਰੀਐਂਟਡ ਕੀਤੀਆਂ, ਅਤੇ ਉਹਦਾ ਰਿਜ਼ਲਟ ਕੀ ਨਿਕਲਿਆ? ਰਿਜ਼ਲਟ ਆਪਣੇ ਸਾਰੇ, ਅਸੀਂ ਫੈਡ ਅਪ ਨਹੀਂ ਹੋਏ, ਲੜਾਈ ਕੰਟੀਨਿਊ ਆ। ਪਰ ਮੇਰਾ ਇਹ ਮੰਨਣਾ ਵੀ ਪੰਜਾਬੀ ਵੀ, ਚਾਹੇ ਅਨੰਦਪੁਰ ਦਾ ਮਤਾ ਹੋਣ, ਚਾਹੇ ਹੋਰ ਪੰਜਾਬ ਦੀਆਂ ਪੱਖ ਦੀਆਂ ਮੰਗਾਂ ਹੋਣ, ਉਹਨਾਂ ਨੂੰ ਤਿਲਾਂਜਲੀ ਦੇ ਚੁੱਕੇ ਨੇ। ਕੇਵਲ ਡਿੰਗਲਾ ਸਾਹਿਬ, ਇੱਕ ਮਿੰਟ ਤੁਹਾਡੇ ਤੋਂ ਮੈਨੂੰ ਚਾਹੀਦਾ, ਇਸ਼ੂਜ਼ ਪੋਲਿਟਿਕਸ ਤੋਂ ਵਿੱਚੋਂ ਆਊਟ ਕਿਉਂ ਹੁੰਦੇ ਜਾ ਰਹੇ ਆ? ਦੇਖੋ, ਇਹ ਹੁਣ ਜਿਹੜੀ 5 ਸਾਲਾਂ ਦਾ ਮੋਦੀ ਦਾ ਰਾਜ ਰਿਹਾ, ਉਸਦੇ ਵਿੱਚ ਜਿਹੜੇ ਪਹਿਲਾ ਮੈਨੀਫੈਸਟੋ ਔਰ ਸੈਕਿੰਡ ਮੈਨੀਫੈਸਟੋ ਆ, ਉਹਦੇ ਵਿੱਚ ਤੁਸੀਂ ਦੇਖ ਲਓ ਸਾਰੇ ਮੁੱਦੇ ਜਿਹੜੇ ਸੀਗੇ ਉਹ ਉਹਨਾਂ ਨੂੰ ਛੱਡ ਕੇ, ਅਤੇ ਐਸਾ ਮੈਨੀਫੈਸਟੋ ਅਗਲੇ ਵਾਲਾ ਇਹਨਾਂ ਨੇ ਦਿੱਤਾ ਜਿਹਦੇ ਉੱਤੇ ਕੋਈ ਨਾ ਨੌਕਰੀ ਦਾ ਜ਼ਿਕਰ ਹੈ, ਜਿਹਦੇ ਉੱਤੇ ਨਾ ਕੋਈ ਇਹਨਾਂ ਦੀ ਕੋਈ ਕੰਮ ਦਾ ਜ਼ਿਕਰ ਹੈ ਕਿ ਕਿਸੇ ਕਿਸਾਨ ਨੂੰ ਕੋਈ ਚੀਜ਼ ਮਿਲੂਗੀ, ਨਾ ਕਿਤੇ ਬਿਜ਼ਨਸਮੈਨ ਨੂੰ ਕੋਈ ਚੀਜ਼ ਮਿਲੂਗੀ, ਤਾਂ ਵੀ ਵੋਟ ਉਹਨੂੰ ਪੈ ਰਹੀ ਹੈ। ਤਾਂ ਇਹ ਤਾਂ ਸਾਰੇ ਮੁੱਦੇ ਖਤਮ ਹੋ ਗਏ। ਅੱਜ ਮਹਿੰਗਾਈ ਦਾ ਮੁੱਦਾ ਵੀ ਖਤਮ ਹੋ ਗਿਆ, ਅੱਜ ਲੋਕਾਂ ਦਾ ਰੋਜ਼ਗਾਰ ਦਾ ਮੁੱਦਾ ਵੀ ਖਤਮ ਹੋ ਗਿਆ, ਅੱਜ ਸਾਰੀ ਚੀਜ਼ਾਂ ਦਾ ਨੌਕਰੀਆਂ ਦਾ ਮੁੱਦਾ ਵੀ ਖਤਮ ਹੋ ਗਿਆ। 10 ਕਰੋੜ ਨੌਕਰੀਆਂ ਲੱਗਣੀਆਂ ਸੀਗੀਆਂ, ਉਹ ਲੋਕ ਲੱਭ ਰਹੇ ਆ। 4.5 ਕਰੋੜ ਤਾਂ ਸਰਕਾਰੀ ਡਾਟਾ ਹੈ ਵੀ ਨੌਕਰੀਆਂ ਚਲੀਆਂ ਗਈਆਂ, ਜੇ 15 ਕਰੋੜ ਨੌਕਰੀਆਂ ਚਲੀਆਂ ਗਈਆਂ ਔਰ ਲੋਕ ਫਿਰ ਵੀ ਖੁਸ਼ ਹੈ ਮੋਦੀ ਕੋਲੋਂ, ਤੇ ਇਹ ਤਾਂ ਮੈਨੂੰ ਸਮਝ ਨਹੀਂ ਆ ਰਿਹਾ ਵੀ ਇਹ ਕਿਸ ਤਰ੍ਹਾਂ ਵੋਟ ਪੈਂਦੀ ਹੈ। ਔਰ ਜਿੱਥੇ ਤੱਕ ਆਮ ਮੁੱਦਿਆਂ ਦੀ ਆਪਾਂ ਗੱਲ ਕਰੀਏ, ਸਾਰੇ ਮੁੱਦੇ ਗੌਨ ਹੋਏ, ਔਰ ਮੁੱਦੇ ਹੋਣ ਤੋਂ ਗੌਨ ਹੋਣ ਤੋਂ ਬਾਅਦ ਇੱਕ ਤਰਫ ਵੋਟ ਪੈ ਰਹੀ ਹੈ, ਇਹਦਾ ਹਿਸਾਬ ਕਿਤਾਬ ਹਜੇ ਸਮਝ ਨਹੀਂ ਆਇਆ। ਇਹ ਆਕਲਨ ਹੋਊਗਾ, ਸਮਝ ਆਊਗੀ ਸਾਰੀ ਗੱਲ ਵੀ ਇਹ ਕਿਸ ਤਰ੍ਹਾਂ ਪੈ ਰਹੀ ਹੈ ਔਰ ਕੀ ਲੋਕ ਸੋਚ ਰਹੇ।
दे बारे डिस्कस नहीं होया गा इन्दे विच मीडिया दा भी बहुत वड्डा हिस्सा जिम्मेवार मैं उसनूं मन्नूंगा क्योंकि मीडिया ने भी शायद उन्हां मुद्दियां नूं छूण दी कोशिश नहीं की। सियासतदान जे भुलदे हैगे मीडिया जिम्मेवारी बनती है सियासतदान नूं चेते कराया जाए क्योंकि सियासत है वो आपदे एजेंडे सैट करती हैगी। सियासत नूं पता कि असी कुर्सी लैनी हैगी कुर्सी तक सीमित रहिंदे हैगे जो कुर्सी दे विचाले सियासत एजेंडे भुलदी है तो फिर कोई तो होवे जिहड़ा सियासत नूं याद करावे असी याद करवाउंदे रहांगे। एक बार फिर थोड़ा स्वागत करते फैसला देश का ही लगातार चर्चा कर रहे हैं खास पैनल साडा मौजूद हैगा ढिंगरा साहब। ये मोदी साहब तुसी कह रहे हो कि मोदी साहब जितते है बीजेपी हारी है, मेरा सवाल यह है कि विरोधी सारे हार गए कल्ले मोदी जित गए? देखो ये गल तुहाडी तुसी जो कह रहे हो वे ठीक भी हैगी है कि विरोधी तो जिहड़े सीगे वो तो गल्लां करदे रहे विकास दी आ होना चाहिए काम यह होना चाहिए ग्राउंड लैवल ते मुद्दे आ होने चाहिए है महंगाई दे उत्ते पेट्रोल दे रेट जिहड़े आ घट होने चाहिए है। असी सारे देशों तो 125% to 150% टैक्स लाया होया पेट्रोल और डीजल ते इन्ने मुद्दे महंगाई दे जिहड़े इन्नी ज्यादा महंगाई इस टाइम ते देश दे विच अपनी ये मुद्दे ही नहीं रहे। जो तुसी सत्ता वे सी उदो वो कहंदे सी तुसी महंगाई बहुत कीती होई है जो तुसी सत्ता तो बाद तो महंगाई ज्यादा आ जांदी है सारयां नूं। नहीं नहीं गल ये है देखो जिहड़े पेट्रोल और डीजल की आप गल कर रहे हैं ना इहदे उत्ते टैक्स जिहड़ा है ये मौजूदा गौरमेंट बीजेपी ने लगाया क्योंकि जो GST और नोटबंदी च जिहड़ियां 50% फैक्ट्रियां बंद हुई उहदा जिहड़ा टैक्स जिहड़ा सी गौरमेंट नूं मिलना बंद हो गया उन्होंने अपना जिहड़ी आ अमाउंट देने का घाटा जिहड़ा सैलरी देने का घाटा पूरा करने वास्ते पेट्रोल और डीजल ते 150% टैक्स लाया और जिहड़ा टैक्स का तुसीं ये देखो ना ये मुद्दा आप 15 देशों पेट्रोल जिहड़ा हैगा और डीजल जिहड़ा हैगा वह असी 34 or 37 रुपये च खुद बेच रहे हैं जो अपना देश धमाकेदार एंट्री की सनी देओल जित गए है भारतीय जनता पार्टी के उम्मीदवार से गुरदासपुर तो मुख्यमंत्री कैप्टन अमरिंदर सिंह ने दुख जताया सुनील जाखड़ हार गए हैं। कांग्रेस के पंजाब प्रधान सुनील जाखड़ 1 साल 4 महीना वो MP रहे ने बाई इलैक्शन के जितते सके तो वह कहें कि मैं बड़े काम किए पर एक स्टार के सामने जिहड़ा वो स्टार परिवार जिहड़ा जाखड़ परिवार के बड़े नेड़े हैगा उसे ने 70,657 वोटों नाल सुनील जाखड़ को हरा दिता। हालांकि जिहड़े बुद्धिजीवी वर्ग हैगा वह कहिंदा है कि एक चंगा ट्रेंड नहीं हैगा गा कि एक अदाकार नूं इस तरीके नाल सियासत दे विच एंट्री दवाई जाए वो लोगों के काम किवें करेगा। सवाल बहुत सारे हैगे पर फिलहाल सनी देओल जित गया सवाल इत्थे आ के रुक जांदा है। सनी देओल कहिंदे सी कि मैं मोदी साहब लई आया मोदी साहब लई जिताउणा उन्हां दा काम है तो उन्होंने जिता दिता हैगा। सनी देओल कहिंदे आ कि मैं पहला जवाब नहीं देने ना मैं किसी ने बहस करनी ना किसी ने चर्चा करनी है मैं सवालों के जवाब उदो दूंगा जो मैं इतों बारे पता कर लूँगा इतने है कि मुद्दे की है। हालांकि कई योजे सवाल सनी देओल अगर मीडिया ने रखे थे जिन्हों का सनी देओल कोई जवाब नहीं सगा पता नहीं हूँ पार्लीमेंट में सनी देओल उतों के मुद्दे किमें चकनगे किमें गल करे ये सवाल सारे जहन में है। पर अज की तरीक सनी देओल जित गया तो मुख्यमंत्री कैप्टन अमरिंदर सिंह अपने पार्टी के सूबा प्रधान के हारन का दुख हैगा। हाँ केवल ढिंगरा अपनी गल तुसीं पूरी कर लो। देखो जिहड़े मुद्दे सीगे उस च हुण तुसीं सनी देओल दा जिक्र कीता उहदे विच मैं थोड़ी जी गल करना चाहूँगा जे जिहड़े उहनां नूं जिहनूं इह वी नहीं पता कि पंजाब दे मुद्दे की हैगे ने ओह वी बंदे जित रहे ने तो इह जित जिहड़ी है इह मोदी दी जित है इह आम जिहड़े सारे MP लड़ रहे आ उहनां दी जित नहीं है। मैं तुहानूं हरियाणा दा इक उदाहरण दिंदा हरियाणा दे विच जिन्ने वी आपणा कटारिया साहब सी अंबाला तों MP सीगे फरीदाबाद तों कृष्णपाल गुज्जर सी MP इन्ना विरोध हो रहा इन्हों का कि लोग इन्हों स्टेज पर भी चढ़न नहीं दे रहे और काले झंडे दिखाए जाते जित हो गई तो मोदी के नाम की जित मोदी नाम इनका मतलब मोदी के बराबर का चेहरा विरोधियों को है नहीं गल एक है जी मोदी का चेहरा नू वोट दिती है या किवें वोट दिती है ये तो एक चेक का विषय होने गया। मैं तो तुहाडे सवाल मोदी दी जीत दा हो मेरे सवाल तो तुहाडे सवालां चो निकलदे है ना जिहड़ी गल तुसीं कह रहे हो इहदा मतलब मोदी साहब दे विरोधी कोई चेहरा वड्डा है नहीं सीगा इस करके तुसीं हार गए। देखो चेहरे की गल जिथे तक तुम कह रहे हो ये तो गल चाहे हूँ दोबारा असी एक चैक का मुद्दा है
कि मोदी की चेहरे के लोग वोट पा रहे हैं या काम के विकास के नाम की वोट पा रहे हैं या किस चीज के नाम की पा रही है, पर लेकिन विकास के नाम की कितने वोट नहीं है, चेहरे के नाम की वोट हो सकती है। जेहड़े जेहड़े जेहड़ा एक चेहरा जेहड़ा ये कहता है कि मैं हुण राम मंदिर बनावांगा तो हुण राम मंदिर बनूगा कि नहीं पता लगूगा। राष्ट्रवाद बॉर्डर पॉलिटिक्स के विच हुण क्या असीं रैकेट जेहड़े लेके जावांगे पाकिस्तान के एक सिर के बजाय 10 सिर लेके आवांगे कि नहीं लेके आवांगे, इस ते पता लगूगा। फिर तुसीं उससे पॉलिटिक्स पै गए ना, जो मोदी साहब पॉलिटिक्स करदे पे तुसीं उससे पॉलिटिक्स विच पैर धरदे हो, तुसीं आदी ਚਾਰਦਾਰ ਤੁਹਾਡੀ ਕਿੱਥੇ ਗਈ ਹੈ, ਸਵਾਲ ਤੇ ਇਹ ਹੈ ਕਿ ਵਲਟਿੰਗ ਰਾ ਸਾਹਿਬ ਇਸੇ ਕਰਕੇ ਤੁਸੀਂ ਆ ਰਹੇ ਹੋ ਕਾਂਗਰਸ ਦੇ ਵਿਕਾਸ ਦੇ ਮੁੱਦੇ ਤੇ ਚੋਣਾਂ ਲੜਦੀ ਹੈ, ਤੁਸੀਂ ਉਹਨਾਂ ਦੇ ਏਜੰਡੇ ਨੂੰ ਫੋਲੋ ਕਰਦੇ ਹੋ ਇਸ ਲਈ ਤੁਸੀਂ ਆ ਰਹੇ ਹੋ ਤਾਰਨੀ ਸਾਹਿਬ ਨਹੀਂ, ਕਿ ਕਾਂਗਰਸ ਵਿਕਾਸ ਦੇ ਮੁੱਦੇ ਤੇ 70 ਸਾਲ ਲੜਦੀ ਰਹੀ ਹੈ ਔਰ ਹੁਣ ਵੀ ਇਹੀ ਮੁੱਦੇ ਸੀ। ਠੀਕ ਹੈ ਤਾਰਨੀ ਸਾਹਿਬ, ਤੁਹਾਨੂੰ ਕੀ ਲੱਗਦਾ ਕਿ ਮੋਦੀ ਸਾਹਿਬ ਕਿਉਂ ਜਿੱਤੇ? ਪਹਿਲਾਂ ਤਾਂ ਇੱਕ ਛੋਟਾ ਜਿਹਾ ਜਵਾਬ ਮੈਂ ਇਹਨਾਂ ਜਵਾਬ ਉਧਰ ਨਾ ਦੋ ਜਵਾਬ ਇਧਰ ਨਾ ਛੱਡੋ ਤੁਸੀਂ ਨਾ ਇਹ ਤੁਸੀਂ ਇਹ ਚੋਣ ਪ੍ਰਚਾਰ ਥੋੜੀ ਹੈਗਾ ਤਾਰਨੀ ਸਾਹਿਬ ਦੀ ਜਵਾਬ ਦਿਓ। ਦੇਖੋ ਮੋਦੀ ਸਾਹਿਬ ਦੀ ਜਿਹੜੀ ਸਟਰੋਂਗ ਵਿਲ ਤੇ ਕੰਮ ਕਰਨ ਦਾ ਤਰੀਕਾ ਔਰ ਦੇਸ਼ ਨੂੰ ਅੱਗੇ ਲਿਆਉਣ ਦਾ ਤਰੀਕਾ, ਦੇਖੋ ਮੈਂ ਠੀਕ ਹੈ ਗਿਆਨ ਸਿੰਘ ਉਹਨਾਂ ਨੇ ਵੀ ਕਿਹਾ, ਭੰਦੇਰ ਸਾਹਿਬ ਨੇ ਵੀ ਕਿਹਾ, ਮੁੱਦੇ ਬਹੁਤ ਸਾਰੇ ਹੈਗੇ ਆ। ਸਭ ਤੋਂ ਵੱਡਾ ਐਗਰੀਕਲਚਰ ਦਾ ਮੁੱਦਾ ਹੈਗਾ, ਐਗਰੀਕਲਚਰ ਪ੍ਰੋਡਿਊਸ ਦੀ ਮਾਰਕੀਟਿੰਗ ਦਾ ਮੁੱਦਾ ਹੈਗਾ, ਪਰ ਉਸ ਦੇ ਬਾਵਜੂਦ ਨਾਲ ਦੀ ਨਾਲ ਦੂਸਰੇ ਕੰਟਰੀਆਂ ਦੇ ਨਾਲ ਜਿਹੜੇ ਸਾਡੇ ਰਿਲੇਸ਼ਨਸ ਹੈਗੇ, ਮੈਂ ਇਸ ਇਸ਼ੂ ਦੀ ਗੱਲ ਨਹੀਂ ਕਰਦਾ, ਇਹ ਤੁਹਾਡਾ ਇਸ਼ੂ ਨਹੀਂ ਹੈਗਾ। ਜੇ ਤੁਸੀਂ ਇਸ਼ੂ ਐਡਰੈਸ ਕਰਨਾ ਹੁੰਦਾ ਚੋਣ ਪ੍ਰਚਾਰ ਵਿੱਚ ਕਰਦੇ, ਮੋਦੀ ਸਾਹਿਬ ਨਾਲ ਭਾਈਵਾਲੀ 'ਚ ਕਰਦੇ ਇਸ਼ੂ ਐਡਰੈਸ, ਤੁਸੀਂ ਹੁਣ ਟੀਵੀ ਡਿਬੇਟ ਤੋਂ ਇਸ਼ੂ ਚੱਕ ਕੇ ਬੈਠੇ ਹੋ। ਤਾਰੀ ਸਾਹਿਬ ਬੜਾ ਸਿੰਪਲ ਸਵਾਲ ਹੈ, ਮੋਦੀ ਸਾਹਿਬ ਜਿੱਤੇ ਕਿਉਂ? ਮੈਂ ਤੁਹਾਨੂੰ ਦੱਸਦਾ ਰਿਹਾ ਕਿ ਉਹਨਾਂ ਦੀ ਸਟਰੋਂਗ ਵਿਲ ਤੇ ਇਸ ਤਰ੍ਹਾਂ ਦੀ ਸਟਰੋਂਗ ਵਿਲ ਕਿਸ ਲਈ, ਕਿਸ ਚੀਜ਼ ਲਈ ਸਟਰੋਂਗ ਵਿਲ? ਜਿਹੜੇ ਇੰਟਰਨੈਸ਼ਨਲ ਜਿਹੜੇ ਉਹਨਾਂ ਦੇ ਰਿਲੇਸ਼ਨਸ ਸੀ ਜਿਹੜੇ ਦੂਸਰੇ ਕੰਟਰੀਜ਼ ਦੇ ਨਾਲ ਜਿਸ ਤਰ੍ਹਾਂ ਦਾ ਉਹਨਾਂ ਦਾ ਪਾਕਿਸਤਾਨ ਦੇ ਨਾਲ ਹੀ ਲਾ ਲਓ ਰਿਸ਼ਤਿਆਂ ਨੇ ਮੋਦੀ ਸਾਹਿਬ ਨੂੰ ਜਿਤਾਤਾ, ਬਿਲਕੁਲ ਉਹ ਬਈ ਬਹੁਤ ਜ਼ਰੂਰੀ ਹੈ। ਬਰਾਗੀ ਸਾਹਿਬ, ਕੌਮਾਂਤਰੀ ਰਿਸ਼ਤਿਆਂ ਕਰਕੇ ਮੋਦੀ ਸਾਹਿਬ ਜਿੱਤੇ? ਜੀ ਦੇਖੋ ਕੋਈ ਗੱਲ ਨਹੀਂ ਕਿ ਓਪੋਜੀਸ਼ਨ ਦੇ ਵਿੱਚ ਕੋਈ ਸਟਰੋਂਗ ਲੀਡਰ ਨਹੀਂ ਸੀਗਾ ਜਿਹੜਾ ਉਹ ਫੇਸ ਮੋਦੀ ਸਾਹਿਬ ਨੂੰ ਕਾਊਂਟਰ ਕਰ ਸਕਦਾ। ਈਵਨ ਮੋਦੀ ਸਾਹਿਬ ਤੋਂ ਤਾਂ ਆਪਦੀ ਪਾਰਟੀ ਦੇ ਵੀ ਨਿਰਾਸ਼ ਨੇ, ਅੱਜ ਜੇ ਕੌਮਾਂਤਰੀ ਮੁੱਦਿਆਂ ਦੀ ਗੱਲ ਕਰਦੇ ਆ ਸੁਸ਼ਮਾ ਸਵਰਾਜ ਜੀ ਕਿਤੇ ਦਿਸਦੇ ਨਹੀਂ ਗੇ, ਅੱਜ ਹੋਰ ਇਹਨਾਂ ਦੇ ਸੀਨੀਅਰਸ ਲੀਡਰ ਪਾਸੇ ਹੋਏ ਪਏ ਨੇ। ਮੈਨੂੰ ਲੱਗਦਾ ਇੱਕ ਨਵੇਂ ਕਿਸਮ ਦੀ ਐਮਰਜੈਂਸੀ ਹਿੰਦੁਸਤਾਨ ਦੇ ਵਿੱਚ ਪਬਜ ਰਹੀ ਹੈ, ਜਿਹਦਾ ਆਉਣ ਵਾਲੇ ਸਮੇਂ 'ਚ ਦੇਖੋ ਸਾਨੂੰ ਇਹ ਵਿਕਾਸ ਵਾਲੀ ਲੈ ਕੇ ਜਾਂਦੀ ਹੈ ਜਾਂ ਉਹਦਾ ਖਰਾਬ ਕੰਮ ਹੁੰਦਾ ਵਾ ਵਿਨਾਸ਼ ਵਾਲੀ ਲੈ ਕੇ ਜਾਂਦੀ ਹੈ, ਇਹ ਸਮਾਂ ਹੀ ਦੱਸੂਗਾ। ਪਰ ਜਿਹੜਾ ਅੱਜ ਦਾ ਵਰਡਿਕਟ ਆ ਇਹ ਬੜਾ ਜਨਤਾ ਨੇ ਕਲੀਅਰ ਬੀਜੇਪੀ ਨੂੰ ਮੋਦੀ ਨੂੰ ਦਿੱਤਾ ਵਾ ਵੀ ਸਾਡੇ ਜਿਹੜੇ ਕੋਰ ਇਸ਼ੂ ਆ ਤੁਹਾਨੂੰ ਇੱਕ ਵਾਰੀ ਅਸੀਂ ਹੋਰ ਥੰਮ ਮੈਜੋਰਟੀ ਦਿੱਤੀ ਆ ਉਹਨੂੰ ਐਡਰੈਸ ਕਰੋ ਤੇ ਨਹੀਂ ਤਾਂ ਤੁਹਾਡਾ ਹਾਲ ਖਬਰ ਆਈ ਸੀ ਸਨੀ ਦਿਓਲ ਜਿੱਤ ਕੇ ਤੇ ਬਾਲੀਵੁੱਡ ਦੇ ਲੇਖਕ ਹੋਰ ਖਬਰ ਹੈਗੀ ਸ਼ਤਰੂਘਨ ਸਿਨਹਾ ਹਾਰ ਗਏ ਹੁਣ ਡਿਕਲੇਅਰ ਵੀ ਹੋ ਗਿਆ। ਪੰਦੇਰ ਸਾਹਿਬ, ਇੱਕ ਬੂਟਾ ਸਿੰਘ ਬਰਾਗੀ ਨੇ ਗੱਲ ਕੀ ਹੈ ਕਿ ਅਸੀਂ ਪਤਾ ਨਹੀਂ ਕਿਹੜੀ ਐਮਰਜੈਂਸੀ ਵੱਲ ਵੱਧ ਰਹੇ ਹਾਂ, ਇਸ ਨੂੰ ਤੁਸੀਂ ਥੋੜ੍ਹਾ ਡਿਫਾਈਨ ਕਰ ਸਕਦੇ ਹੋ? ਮੈਂ ਇਹਨੂੰ ਐਮਰਜੈਂਸੀ ਦਾ ਵੱਲ ਨਹੀਂ ਕਹੂੰਗਾ ਕਿਉਂਕਿ ਜਿਹੜੀ ਗਲੋਬਲ ਲੈਵਲ ਦੇ ਉੱਤੇ ਜੇ ਤੁਸੀਂ ਸਾਰੇ ਪਾਸੇ ਟਰੈਂਡ ਦੇਖੋ ਹਿੰਦੁਸਤਾਨ ਉਸੇ ਟਰੈਂਡ 'ਚ ਬਹਿ ਰਿਹਾ ਜਿਹਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਫਰੀਡਮਸ ਜਿਹੜੀਆਂ ਹੈਗੀਆਂ ਉਹ ਕਟੇਲ ਹੋ ਰਹੀਆਂ ਨੇ, ਡਾਈਸੈਂਟ ਦੀ ਆਵਾਜ਼ ਜਿਹੜੀ ਹੈ ਉਹਨੂੰ ਇਨਕਰੇਜਮੈਂਟ ਨਹੀਂ ਮਿਲਦੀ। ਸੋ ਇੱਕ ਰਾਈਟ ਵਿੰਗ ਜਾਂ ਜਿਹੜਾ ਥਾਟ ਹੈ ਉਸ ਨੂੰ ਤਰਜੀਹ ਮਿਲ ਰਹੀ ਹੈ। ਸੋ ਇਹ ਇੱਕ ਟ੍ਰੈਂਡ ਜਿਹੜਾ ਹੈਗਾ ਗਲੋਬਲ ਲੈਵਲ 'ਤੇ ਹੈ, ਜੇ ਤੁਸੀਂ ਅਮਰੀਕਾ 'ਚ ਟਰੰਪ ਦਾ ਦੇਖੋ ਔਰ ਹਿੰਦੁਸਤਾਨ ਦੇ ਵਿੱਚ ਦੇਖੋ, ਸੋ ਬਹੁਤ ਸਾਰੀਆਂ ਸਿਮਿਲੈਰਿਟੀ ਸਾਨੂੰ ਮਿਲ ਜਾਣਗੀਆਂ। ਬਾਕੀ ਰਹੀ ਜਿਹੜਾ ਤੁਹਾਡਾ ਤੁਸੀਂ ਪਹਿਲਾਂ ਸਵਾਲ ਪੁੱਛ ਰਹੇ ਸੀ ਕਿ ਮੋਦੀ ਕਿਉਂ ਜਿੱਤੇ, ਉਹਦਾ ਇੱਕ ਕਾਰਨ ਹੋਰ ਵੀ ਹੈ ਕਿ ਕਾਂਗਰਸ ਔਰ ਓਪੋਜੀਸ਼ਨ ਪਾਰਟੀ ਜਿਨ੍ਹਾਂ ਨੇ ਪਹਿਲਾਂ ਇਹ ਕੀਤਾ ਸੀ ਗ੍ਰੈਂਡ ਅਲਾਇੰਸ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਦਾ ਆਪਸ 'ਚ ਤਾਲਮੇਲ ਨਹੀਂ ਬੈਠਿਆ। ਇਸ ਤੋਂ ਪਹਿਲਾਂ ਜਦੋਂ ਇੰਦਰਾ ਗਾਂਧੀ ਵੇਲੇ ਤੱਕ ਦੀ ਗੱਲ ਕਰ ਲਓ ਜਾਂ ਨਰਸਿਮਹਾ ਰਾਓ ਵੇਲੇ ਤੱਕ ਦੇਖ ਲਓ, ਉਦੋਂ ਤੱਕ ਇਹ ਹੁੰਦਾ ਸੀ ਕਿ ਸਾਰੀਆਂ ਪਾਰਟੀਜ਼ ਓਪੋਜੀਸ਼ਨ ਇਕੱਠੀਆਂ ਹੋ ਕੇ ਕਾਂਗਰਸ ਨੂੰ ਲਾਉਣ ਦੇ ਚੱਕਰ 'ਚ ਹੁੰਦੀਆਂ ਸੀ, ਹੁਣ ਉਹ ਆਪਸ 'ਚ ਖੇਲਣ ਜਾਂਦੀਆਂ ਸੀ ਲਾਉਣ ਤੋਂ ਪਹਿਲਾਂ। ਇਸੇ ਤਰ੍ਹਾਂ ਹੁਣ ਉਹੀ ਟ੍ਰੈਂਡ ਸਾਨੂੰ ਦੇਖਣ ਨੂੰ ਆਉਂਦਾ ਕਿ ਜੀ ਮੋਦੀ ਨੂੰ ਮੋਦੀ ਸੈਂਟ੍ਰਿਕ ਪੋਲੀਟਿਕਸ ਅਗਰ ਜੇ ਹੋਈ ਹੈ ਉਹਦੇ ਵਿੱਚ ਓਪੋਜੀਸ਼ਨ ਪਾਰਟੀਜ਼ ਦਾ ਵੀ ਬਹੁਤ ਵੱਡਾ ਹਿੱਸਾ ਹੈਗਾ ਕਿ ਅਟੈਕ ਹੀ ਮੋਦੀ ਦੀ ਪਰਸਨੈਲਿਟੀ ਦੇ ਉੱਪਰ ਸੀ। ਸੋ ਉਹ ਮੋਦੀ ਸੈਂਟ੍ਰਿਕ ਹੋ ਗਈ, ਸੋ ਪਰਸਨੈਲਿਟੀ ਡਰਿਵਨ ਪੋਲੀਟਿਕਸ ਹੈ ਕਿਉਂਕਿ ਏਜੰਡਾ ਜਿਹੜੇ ਹੈਗੇ ਕਿਤੇ ਤਾਂ ਨਹੀਂ ਨੈਗੇਟਿਵ ਪੋਲੀਟਿਕਸ ਨੇ ਮੋਦੀ ਸਾਹਿਬ ਨੂੰ ਜਿਤਾਤਾ ਹੋਵੇ। ਉਹ ਵੀ ਕੰਟਰੀਬਿਊਟ ਉਸਨੇ ਵੀ ਕੰਟਰੀਬਿਊਟ ਕੀਤਾ ਕਿ ਜਿਹੜਾ ਸਲੋਗਨ ਹੈ ਜਿਹੜਾ ਮੇਰੇ ਹਿਸਾਬ ਦੇ ਨਾਲ ਜਿਹੜਾ ਚੌਕੀਦਾਰ ਚੋਰ ਹੈ ਉਹ ਕਾਂਗਰਸ ਦੇ ਉੱਤੇ ਮੇਰੇ ਹਿਸਾਬ ਨਾਲ ਕਿਸੇ ਲੈਵਲ 'ਤੇ ਬੂਮਰੈਂਗ ਵੀ ਕੀਤਾ, ਲੋਕਾਂ ਨੇ ਨਹੀਂ ਉਹਨੂੰ ਬੜਾ ਪਸੰਦ ਕੀਤਾ ਉਹ ਕਿਉਂਕਿ ਚਾਹੇ ਸਪੈਸ਼ਲੀ ਜਿਵੇਂ ਸਾਡੇ NRIs ਨੇ ਜਿੱਥੇ ਤੁਹਾਡਾ ਪ੍ਰੋਗਰਾਮ ਬਹੁਤ ਮਕਬੂਲ ਹੈ ਉਹਦੇ ਵਿੱਚ ਹੈ, ਤੁਸੀਂ ਉੱਥੇ ਦੇਖੋ ਕਿ ਚਾਹੇ ਮੈਂ ਐਗਰੀ ਕਰਾਂ ਜਾਂ ਨਾ ਕਰਾਂ ਮੈਂ ਜਦੋਂ ਵਿਚਰਨਾ ਆਪਣੇ ਜਿਹੜਾ ਫੋਰਨ ਕੰਟਰੀ ਹੈ ਜਿਹੜਾ ਅਡੋਪਟਿਡ ਨੇਸ਼ਨ ਹੈ ਜਿੱਥੇ ਮੈਂ ਜਾ ਕੇ ਵਿਚਰਨਾ ਉੱਥੇ ਮੈਨੂੰ ਇਹ ਕਿਹਾ ਜਾਵੇ ਵੀ ਤੇਰੇ ਦੇਸ਼ ਦਾ ਲੀਡਰ ਜਿਹੜਾ ਚੋਰ ਹੈ
ਤੁਹਾਡੇ ਹੀ ਲੋਕ ਕਹੀ ਜਾਂਦੇ, ਮੈਨੂੰ ਇੱਕ ਨਮੋਸ਼ੀ ਹੁੰਦੀ ਹੈ ਅਤੇ ਸੋ ਜਿਹੜੇ ਲੋਕ ਚੋਰ ਕਹਿੰਦੇ ਮੈਨੂੰ ਉਹ ਬਦਨਾਮੀ ਜੀ ਵੀ ਲੱਗਦੀ ਹੈ, ਕਿਉਂਕਿ ਇਹਦੇ ਵਿੱਚ ਤਾਂ ਅਸੀਂ ਜੇ ਪੰਜਾਬ ਦਾ ਵੀ ਹਿੱਸਾ ਲਈਏ, ਤੁਹਾਨੂੰ ਯਾਦ ਹੋਣਾ ਕਿ ਜਦੋਂ ਰਾਹੁਲ ਗਾਂਧੀ ਨੇ ਇੱਕ ਜਿਹੜੀ ਸੀਗੀ ਰਿਸਰਚ ਨੂੰ ਮਿਸਕੋਟ ਕਰਕੇ ਕਿਹਾ ਦੇ ਵਿੱਚ ਜਿਹੜਾ ਉਹਨਾਂ ਨੇ ਭਾਸ਼ਣ ਦਿੱਤਾ ਸੀਗਾ, ਹਾਂਜੀ ਵੀ 70% ਅਸੀਂ ਵੀ ਬੜਾ ਰਿਐਕਟ ਕੀਤਾ ਵੀ ਸਾਰੇ ਪੰਜਾਬੀਆਂ ਨੇ। ਸੋ ਉਸੇ ਤਰ੍ਹਾਂ ਇੱਕ ਨੈਗੇਟਿਵ ਜਿਹੜੀ ਕੈਂਪੇਨ ਜਿਹੜੀ ਹੁੰਦੀ ਉਹ ਕਦੇ ਫਰੂਟਫੁੱਲ ਨਹੀਂ ਹੁੰਦੀ। ਦੂਸਰੇ ਪਾਸੇ ਜਿਹੜਾ ਇੱਕ ਆਈਡੀਓਲੋਜੀਕਲ ਬਾਈਂਡ ਸਪੈਸ਼ਲੀ ਜਿਹੜੀ ਆਮ ਆਦਮੀ ਪਾਰਟੀ ਦਾ ਜਿਹੜਾ ਖਿਲਰ ਨਾ, ਉਸ ਤੋਂ ਸਾਨੂੰ ਜਿਹੜੀਆਂ ਓਪੋਜੀਸ਼ਨ ਪਾਰਟੀਜ਼ ਨੇ ਉਹਨਾਂ ਨੂੰ ਇੱਕ ਸਬਕ ਲੈਣਾ ਚਾਹੀਦਾ ਸੀ ਕਿ ਇੱਕ ਆਈਡੀਓਲੋਜੀਕਲ ਬਾਈਂਡ ਬਹੁਤ ਚਾਹੀਦਾ, ਕਿਉਂਕਿ ਜਿਹੜੀ ਬੇਸ਼ੱਕ ਜਿਵੇਂ ਮਰਜ਼ੀ ਡੈਲਿਊਸ਼ਨ ਆਈਡੀਓਲੋਜੀਕਲ ਡੈਲਿਊਸ਼ਨ ਹੋਈ ਹੋਵੇ, ਬੀਜੇਪੀ ਹਾਲੇ ਵੀ ਆਈਡੀਓਲੋਜੀਕਲੀ ਇੱਕ ਲੈਵਲ ਦੇ ਉੱਤੇ ਓਪਰੇਟ ਕਰਦੀ ਆ। ਉਸ ਆਈਡੀਓਲੋਜੀ ਨੂੰ ਕਾਊਂਟਰ ਕਰਨ ਵਾਸਤੇ ਕਿਤੇ ਵੀ ਤੁਹਾਨੂੰ ਰਤੀ ਭਰ ਕੋਈ ਨਜ਼ਰ ਨਹੀਂ ਆਇਆ, ਕੋਈ ਪ੍ਰੋਗਰਾਮ ਜਿਹੜਾ ਹੈਗਾ ਕਾਊਂਟਰ ਨਹੀਂ ਹੋਇਆ, ਪ੍ਰੋਟੈਸਟ ਨਹੀਂ ਹੋਇਆ। ਔਰ ਦੂਸਰੇ ਤੁਸੀਂ ਇਹ ਦੇਖੋ ਜੀ ਕਿਸੇ ਲੈਵਲ ਦੇ ਉੱਤੇ ਜਦੋਂ ਫਾਰਮਰ ਪ੍ਰੋਟੈਸਟ ਕਰ ਰਿਹਾ ਉਹ ਪੋਲੀਟੀਕਲ ਪਾਰਟੀਜ਼ ਬਾਹਰ ਆਉਂਦੀਆਂ, ਉੱਥੋਂ ਤਾਮਿਲਨਾਡੂ ਤੋਂ ਵਿਚਾਰੇ ਆ ਕੇ ਆਉਂਦੇ ਰਹੇ ਆ, ਉਹਨਾਂ ਨੂੰ ਸ਼ਾਇਦ ਬੰਗਲਾ ਸਾਹਿਬ ਦੇ ਵਿੱਚ ਲੰਗਰ ਮਿਲਦਾ ਰਿਹਾ, ਔਰ ਕਿਸੇ ਪੋਲੀਟੀਕਲ ਪਾਰਟੀ ਨੇ ਜਾ ਕੇ ਉਹਨਾਂ ਦਾ ਹਾਂ ਦਾ ਨਾਰਾ ਨਹੀਂ ਮਾਰਿਆ। ਪੰਜਾਬ ਦੇ ਵਿੱਚ ਵੀ ਤੁਸੀਂ ਇਹ ਦੇਖੋ ਇੱਥੇ ਆਂਗਨਵਾੜੀ ਵਰਕਰਸ ਟੀਚਰ ਤੁਰੇ ਫਿਰਦੇ ਆ, ਕੋਈ ਪੋਲੀਟੀਕਲ ਪਾਰਟੀ ਜਾ ਕੇ ਜੀ ਇੱਕ ਮਾੜਾ ਜਿਹਾ ਜਿਹੜਾ ਹੈਗਾ ਇੱਕ ਸਟੇਟਮੈਂਟ ਆ ਜਾਂਦੀ ਹੈ, ਪਰ ਉਹਨਾਂ ਦੇ ਪ੍ਰੋਟੈਸਟ ਨੂੰ ਕੋਈ ਜਿਹੜਾ ਹੈਗਾ ਇੱਕ ਮੋਮੈਂਟਮ ਦੇਣ ਦੀ ਕੋਸ਼ਿਸ਼ ਕੀਤੀ ਜਾਵੇ, ਜਿਹੜਾ ਡਾਈਸੈਂਟ ਨੂੰ ਜਿਹੜਾ ਹੈਗਾ ਉਹਨੂੰ ਡਾਈਸੈਂਟ ਹੈ ਜਿਹੜੀ ਰੂਲਿੰਗ ਅਲੀਟ ਹੈ ਉਹਦੇ ਖਿਲਾਫ ਡਾਈਸੈਂਟ ਜਿਹੜਾ ਹੈਗਾ ਉਹ ਇੰਨੇ ਜ਼ੋਰ ਨਾਲ ਨਹੀਂ ਬੋਲਦਾ ਸੀ ਕਿ ਲੋਕਾਂ ਦੀ ਇਮੈਜੀਨੇਸ਼ਨ ਲੈ ਸਕੇ, ਅਤੇ ਰੂਲਿੰਗ ਫਿਰ ਉਹ ਸਟੇਟਸ ਕੋ ਵਾਲੇ ਪਾਸੇ ਬਸਿਆ ਰਹਿੰਦਾ। ਡਾਕਟਰ ਗਿਆਨ ਸਿੰਘ, ਜਿਹੜੀ ਸਰਜ ਪੰਦੇਰ ਹੋਰ ਨੇ ਗੱਲ ਕੀਤੀ, ਮੈਨੂੰ ਇੱਕ ਚੀਜ਼ ਉਹ 'ਚ ਸਮਝ ਆ ਰਹੀ ਕਿ ਜਿਹੜੀ ਗਰਾਊਂਡ ਪੋਲਿਟਿਕਸ ਹੈ ਨਾ ਉਹ ਖਤਮ ਹੁੰਦੀ ਜਾ ਰਹੀ ਹੈ ਜਿਹੜੀ ਗਰਾਊਂਡ 'ਤੇ ਹੈ। ਹੁਣ ਗੂਗਲ 'ਤੇ ਅਤੇ ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿਚਾਲੇ ਸਵਾਲ ਇੱਥੇ ਆ ਕੇ ਰੋਕਦਾ ਕਿ ਸਿਆਸਤ ਨੂੰ ਨਾ ਗਰਾਊਂਡ ਦੀਆਂ ਸਮੱਸਿਆਵਾਂ ਪਤਾ ਲੱਗਦੀਆਂ, ਨਾ ਇਹ ਪਤਾ ਲੱਗਦਾ ਪਿਆ ਕਿ ਜ਼ਮੀਨ 'ਤੇ ਜਿਹੜਾ ਵਿਰੋਧ ਹੋ ਰਿਹਾ ਅਸੀਂ ਉਸ ਨੂੰ ਅੱਗੇ ਕਿਵੇਂ ਵਧਾਉਣਾ ਹੈਗਾ। ਸਿਆਸਤ ਇਸ ਕਰਕੇ ਫੇਲ ਹੋ ਰਹੀ ਹੈ ਮੋਦੀ ਸਾਹਿਬ ਦੇ ਖਿਲਾਫ, ਜਾਂ ਮੋਦੀ ਸਾਹਿਬ ਆਪਦੇ ਆਪ ਨੂੰ ਐਡਾ ਵੱਡਾ ਬ੍ਰਾਂਡ ਬਣਾ ਚੁੱਕਿਆ ਕਿ ਉਹਨਾਂ ਦੇ ਕੱਦ ਦਾ ਨੇਤਾ ਕੋਈ ਨਹੀਂ? ਇੱਕ ਤੇ ਪੰਦੇਰੋਂ ਨੇ ਜਿਹੜੀ ਗੱਲ ਕੀਤੀ ਹੈ ਨਾ ਗਲੋਬਲ ਲੈਵਲ 'ਤੇ ਜਿਹੜਾ ਕਾਰਪੋਰੇਟ ਸੈਕਟਰ ਦਾ ਗਰੋ ਕਰਨਾ ਉਹ ਆਪਣੇ ਆਪ 'ਚ ਹੈਗੀ, ਪਰ ਸਾਡੇ ਕੋਲ ਇਸ਼ੂ ਇੰਨੇ ਜ਼ਿਆਦਾ ਸੀ ਜਿਵੇਂ GST, ਡੀਮੋਨਟਾਈਜੇਸ਼ਨ, ਗਰੋਇੰਗ ਅਨਇੰਪਲਾਇਮੈਂਟ, ਗਰੋਇੰਗ ਇਨਇਕੁਆਲਿਟੀਜ਼, ਅਤੇ ਮੇਜਰ ਪਾਪੂਲੇਸ਼ਨ ਦੀ ਡਿਪੈਂਡੈਂਸ ਐਗਰੀਕਲਚਰ ਸੈਕਟਰ 'ਤੇ, ਉਹ 'ਚ ਫਾਰਮਰ, ਐਗਰੀਕਲਚਰ ਲੇਬਰ, ਰੂਰਲ ਆਰਟੀਜ਼ਨਸ ਅਤੇ ਹੋਰ ਇਸ ਤਰ੍ਹਾਂ ਦੇ ਅਨੇਕਾਂ ਮੁੱਦੇ ਸੀ, ਅਤੇ ਉਹਦੇ 'ਤੇ ਰਾਸ਼ਟਰਵਾਦ ਅਤੇ ਬਾਰਡਰ ਦੇ ਬੱਦਲ ਖੰਡਾ ਕੇ ਉਹਨਾਂ ਨੂੰ ਲੁਕੋਇਆ ਗਿਆ, ਪਰ ਜਿਨ੍ਹਾਂ ਨੇ ਇਹ ਬੱਦਲ ਖੰਡਾਉਣੇ ਸੀ ਉਹਨਾਂ 'ਚ ਡਿਸਯੂਨਿਟੀ ਅਤੇ ਈਗੋ ਦੀ ਪ੍ਰੋਬਲਮ ਆ ਗਈ, ਜਿਹੜੀਆਂ ਮਤਲਬ ਪਾਰਟੀਆਂ ਅਪੋਜੀਸ਼ਨ 'ਚ ਬੈਠੀਆਂ ਨੇ ਇਹਨਾਂ ਨੇ ਯੂਨਿਟੀ ਕਰਨ ਦੀ ਬਜਾਏ ਡਿਸਯੂਨਿਟੀ ਕੀਤੀ, ਅਤੇ ਫਿਰ ਨਾਲ ਈਗੋ ਹੋ ਗਈ ਕਿ ਸਾਡੀ ਉਹ ਪਾਰਟੀ ਸਿਰਫ ਇੱਥੇ ਆਊਗੀ, ਦੂਜੀ ਦੇ ਨਾਲ ਅਸੀਂ ਨਹੀਂ ਕਰਾਂਗੇ। ਉਹਦੇ ਵਿੱਚੋਂ ਜਿਹੜੀ ਹੈ ਇਸ ਜਿੱਤ ਨੂੰ ਮੈਂ ਤਾਂ ਦੇਖਦਾ ਹੈਗਾ, ਪਰ ਹਾਰ ਲੋਕਾਂ ਦੀ ਹੈ ਜਿਹੜੀ ਮੈਨੂੰ ਦਿਸਦਾ ਹੈ ਕਿ ਜਿਹੜਾ ਇਕਨੋਮਿਕ ਮਾਡਲ ਅਸੀਂ ਅਪਣਾਇਆ ਹੈ ਆਉਣ ਵਾਲੇ 5 ਸਾਲਾਂ 'ਚ ਅਸੀਂ ਹੋਰ ਥੱਲੇ ਚੱਲ ਜਾਵਾਂਗੇ, ਸਾਡੇ ਬਹੁਤ ਸਾਰੇ ਹੋਰ ਵਿਗਾੜ ਸਾਡੇ ਸਾਹਮਣੇ ਆਉਣਗੇ। ਦੇਸ਼ ਦੀ ਇਕਨੋਮਿਕਸ ਦੇ ਲਈ ਮੋਦੀ ਸਾਹਿਬ ਫਿੱਟ ਹੈ ਜਾਂ ਨਹੀਂ? ਦੇਸ਼ ਦੀ ਇਕਨੋਮਿਕਸ ਦੇ ਲਈ, ਦੇਸ਼ ਦੇ ਅਰਥਚਾਰੇ ਲਈ? ਦਰਅਸਲ ਕਿਉਂਕਿ ਕਾਂਗਰਸ ਨੇ ਜਿਹੜਾ ਪ੍ਰਚਾਰ ਕੀਤਾ ਥੋੜ੍ਹਾ ਬਹੁਤ, ਪ੍ਰਚਾਰ ਕੀਤਾ, ਉਹ ਕਹਿੰਦੇ ਵੀ ਮਨਮੋਹਨ ਸਿੰਘ ਹਰਾ ਨੇ ਉਦੋਂ ਦੇਸ਼ ਨੂੰ ਬਚਾਇਆ, ਮੋਦੀ ਸਾਹਿਬ ਦੇਸ਼ ਨੂੰ ਡਬੋ ਦੇਣਗੇ, ਬਰਬਾਦ ਕਰ ਦੇਣਗੇ। ਇਹ ਰੌਲਾ ਤਾਂ ਕਿ ਤੁਸੀਂ ਅਰਥਚਾਰਾ ਕਿਹਨੂੰ ਮੰਨਦੇ ਹੋ ਜਾਂ ਆਰਥਿਕਤਾ ਕਿਹਨੂੰ ਮੰਨਦੇ ਹੋ? ਜੇ ਤਾਂ ਇਹ ਲੋਕਾਂ ਦੇ ਪੱਖੋਂ ਗੱਲ ਕਰਨੀ ਹੈ ਫਿਰ ਤਾਂ 1991 ਤੋਂ ਬਾਅਦ ਚਾਹੇ ਡਾਕਟਰ ਮਨਮੋਹਨ ਸਿੰਘ ਨੇ, ਚਾਹੇ ਮੋਦੀ ਜਾਂ ਕੋਈ ਹੋਰ ਹੈ, ਸਾਰਿਆਂ ਨੇ ਸਾਡੀ ਆਰਥਿਕਤਾ ਨੂੰ ਢਾਹ ਲਾਈ ਹੈ, ਉੱਪਰਲੇ ਲੋਕਾਂ ਨੂੰ ਬਹੁਤ ਖੁਸ਼ਹਾਲ ਕੀਤਾ, ਥੱਲੇ ਵਾਲਿਆਂ ਨੂੰ ਦਰੜਿਆ ਹੈਗਾ, ਹੈ ਨਾ? ਇਹ ਸਾਰੇ ਬਰਾਬਰ ਜ਼ਿੰਮੇਵਾਰ ਨੇ। ਅਤੇ ਜੇ ਗੱਲ ਇਕੋਨਮੀ ਦੇ ਗਰੋਥ ਰੇਟ ਦੀ ਕਰਨੀ ਹੈ ਫਿਰ ਤਾਂ ਜਿਹੜਾ ਗਰੋਥ ਰੇਟ ਦਾ ਮਨਮੋਹਨ ਸਿੰਘ ਮੌਕੇ ਬਹੁਤ ਜ਼ਿਆਦਾ ਸੀ, ਪਰ ਉਹ ਟ੍ਰਿਕਲ ਡਾਊਨ ਹੋਣ ਦੀ ਬਜਾਏ ਟ੍ਰਿਕਲਿੰਗ ਅਪ ਵਾਲੀ ਕੰਸੈਪਟ ਸੀ ਕਿ ਉਹ ਭਾਪ ਬਣ ਕੇ ਉਹ ਕਾਰਪੋਰੇਸ਼ਨਾਂ ਜਾਂ ਸਰਮਾਏਦਾਰਾਂ ਦੀਆਂ ਬੋਤਲਾਂ 'ਚ ਬੰਦ ਹੁੰਦਾ ਰਿਹਾ। ਰੌਲਾ ਤਾਂ ਕਿ ਆਮ ਬੰਦਾ ਹੈ, ਆਮ ਬੰਦਾ ਇਗਨੋਰ ਹੁੰਦਾ, ਆਮ ਬੰਦਾ ਤਰਸਦਾ, ਆਮ ਬੰਦਾ ਦੁਰਕਾਰਿਆ ਜਾਂਦਾ। ਮੈਂ ਸਵਾਲ ਇਸ ਤਰ੍ਹਾਂ ਕੀਤਾ ਸੀ ਕਿਉਂਕਿ ਇਹ ਵਾਰ ਵਾਰ ਕਹਿ ਰਹੇ ਕਿ ਦੇਸ਼ ਸਭ ਤੋਂ ਸੁਰੱਖਿਅਤ ਹੱਥਾਂ ਵਿੱਚ ਜੇ ਦੇਣਾ ਹੈਗਾ ਤਾਂ ਮੋਦੀ ਸਾਹਿਬ ਨੂੰ ਜਿਤਾਓ। ਹੁਣ ਦੇਸ਼ ਸੁਰੱਖਿਅਤ ਹੱਥਾਂ ਵਿੱਚ ਹੈ, ਜੇ ਵਿੱਚ ਪੈਸੇ ਹੋਣਗੇ, ਤੁਹਾਡੇ ਕੋਲ ਨੋਟ ਹੋਣਗੇ, ਅਰਥਚਾਰਾ ਸਾਡਾ ਮਜ਼ਬੂਤ ਹੋਊਗਾ, ਬੇਰੁਜ਼ਗਾਰਾਂ ਨੂੰ ਨੌਕਰੀ ਮਿਲੇਗੀ, ਤਾਂ ਹੀ ਅਸੀਂ ਸੁਰੱਖਿਅਤ ਹੱਥਾਂ ਵਿੱਚ ਹੈ ਨਾ। ਇਹ ਥੋੜ੍ਹੀ ਜਿਹਾ ਸਰਾਤੇ ਜਾ ਕੇ ਹਥਿਆਰ ਚੱਕ ਕੇ ਖੜੇ ਹੋ ਜਾਓ, ਇਹ ਸੁਰੱਖਿਅਤ ਹੱਥਾਂ ਵਿੱਚ ਅਸੀਂ ਹੋ ਗਏ। KP ਸਿੰਘ ਜੀ, ਪੱਟ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ, ਉਹ ਜੇ ਆਰਥਿਕ ਵਿਕਾਸ ਦਰ ਵਾਧੇ ਤੋਂ ਕੀ ਲੈਣਾ ਜਿਹੜਾ ਆਮ ਲੋਕਾਂ ਤੱਕ ਜਾਵੇ ਹੀ ਨਾ। ਮੈਨੂੰ ਤਾਂ ਉਹ ਆਰਥਿਕ ਵਿਕਾਸ ਦਾ ਚਾਹੀਦਾ ਜਿਹੜਾ ਮੁੱਢਲੀਆਂ 7 ਲੋੜਾਂ ਨੂੰ ਸਤਿਕਾਰਤ ਢੰਗ ਨਾਲ ਪੂਰੀਆਂ ਕਰੇ। ਉਹ ਮੈਨੂੰ ਲੰਬੇ ਟਾਈਮ ਤੋਂ 91 ਤੋਂ ਆਨਵਰਡ ਅੱਜ ਤੱਕ ਪੂਰੀਆਂ ਹੁੰਦੀਆਂ ਦੇਖਦੇ ਹਨ, ਅਤੇ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਹੋਰ ਢਾਲ ਲੱਗਦੀ ਹੈ। ਪੰਦੇਰ ਸਾਹਿਬ,
ਆਰਥਿਕ ਵਿਕਾਸ ਦਰ ਨੂੰ ਕਿਹੜੇ ਕਿਹੜੇ ਪੈਮਾਨੇ ਨਾਲ ਨਾਪਿਆ ਜਾਂਦਾ, ਕਿਹੜੇ ਮੀਟਰ ਨਾਲ ਨਾਪਿਆ ਜਾਂਦਾ? ਸਾਡੇ ਤਾਂ ਇਹ ਕਿਹਾ ਜਾਂਦਾ ਕਿ ਅਸੀਂ ਬਿਜ਼ਨਸ ਦੇ ਵਿੱਚ ਬੜਾ ਕੁਛ ਕਰ ਲਿਆ, ਅਸੀਂ ਅਸੀਂ ਜਿਹੜੇ ਇਕਨੋਮਿਕ ਖੇਤਰ ਦੇ ਵਿੱਚ ਮੁਲਕ ਦੇ ਦੁਨੀਆ ਦੇ 5 ਵੱਡੇ ਮੁਲਕਾਂ 6 ਵੱਡੇ ਮੁਲਕਾਂ ਵਿੱਚ ਸ਼ਾਮਿਲ ਹੋ ਗਏ ਹਾਂ ਅਸੀਂ। ਇਸ ਤਰੀਕੇ ਨਾਲ ਪ੍ਰੋਜੈਕਟ ਕੀਤਾ ਜਾਂਦਾ ਜੋ ਜ਼ਮੀਨ 'ਤੇ ਆਈ ਦਾ, ਉਦੋਂ ਕਹਿੰਦੇ ਆ ਵੀ ਜਨ ਧਨ ਯੋਜਨਾ ਖਾਤੇ ਯੇ ਵੋ ਸਭ ਕੁਛ ਹੈਗਾ, ਪਰ ਅਸੀਂ ਉਹਦੇ 'ਚ ਜਮ੍ਹਾਂ ਕੀ ਕਰੀਏ, ਸਾਡੇ ਕੋਲ ਪੈਸੇ ਨਹੀਂ ਹੈਗੇ, ਨੋਟਬੰਦੀ ਹੋ ਗਈ ਹੈ, ਸਾਨੂੰ ਖੁਦ ਲਾਈਨਾਂ ਵਿੱਚ ਲੱਗਣਾ ਪੈ ਰਿਹਾ ਹੈਗਾ, ਟੈਕਸ ਸਾਡੇ 'ਤੇ ਇੰਨੇ ਮੜ ਦਿੱਤੇ ਗਏ ਹੈਗੇ ਆ। ਆਮ ਆਦਮੀ ਕੁਛ ਹੋਰ ਕਹਿੰਦਾ, ਇਹ ਕਹਿੰਦੇ ਦੇਸ਼ ਨੰਬਰ 1 ਹੋ ਗਿਆ, ਦੇਸ਼ 5 ਪਹਿਲੇ 5 ਮੁਲਕਾਂ 'ਚ ਪਹੁੰਚ ਗਿਆ, ਇਸ ਨੂੰ ਕਿਵੇਂ ਸਮਝਿਆ ਜਾਵੇ ਪੰਦੇਰ ਸਾਹਿਬ? ਕੇਪੀ ਜੀ, ਮੈਂ ਨਾ ਹੁਣ ਇਕਨੋਮਿਸਟ, ਉਹਨਾਂ ਦਾ ਮੈਨੂੰ ਨਾਂ ਇਸ ਵੇਲੇ ਇਮੀਡੀਏਟਲੀ ਯਾਦ ਨਹੀਂ ਆ ਰਿਹਾ, ਜਦੋਂ ਡਾਕਟਰ ਗਿਆਨ ਸਿੰਘ ਹੋਣੀ ਗੱਲ ਕਰ ਰਹੇ ਸੀ, ਮੈਨੂੰ ਉਹਦਾ ਕੋਟ ਬੜਾ ਵਧੀਆ ਯਾਦ ਆਇਆ। ਉਹਨਾਂ ਨੂੰ ਕਿਸੇ ਨੇ ਪੁੱਛਿਆ ਵੀ ਤੁਹਾਡੇ ਆਈ ਥਿੰਕ ਬ੍ਰਾਜ਼ੀਲ ਬਾਰੇ ਗੱਲ ਹੋ ਰਹੀ ਸੀ ਜਾਂ ਕਿਸੇ ਹੋਰ ਦੇਸ਼ ਬਾਰੇ, ਕਿ ਜੀ ਉਹ ਦੇਸ਼ ਕਿਵੇਂ ਕਰ ਰਹੇ ਸੀ, ਉਹਨਾਂ ਦਾ ਜਵਾਬ ਸੀ ਦੀ ਕੰਟਰੀ ਇਜ਼ ਡੂਇੰਗ ਗ੍ਰੇਟ ਬਟ ਦੀ ਪੀਪਲ ਆਰ ਨੋਟ। ਸੋ ਇਹ ਜਿਹੜੀ ਡਾਇਕੋਟਮੀ ਹੈ, ਜਿਹੜੀ ਨੇਸ਼ਨ ਸਟੇਟ ਦੀ ਡਾਇਕੋਟਮੀ ਕਿਸੇ ਲੈਵਲ ਦੇ ਉੱਤੇ ਲੈਫਟ ਐਡਰੈਸ ਕਰਦਾ ਹੁੰਦਾ ਸੀ ਔਰ ਬਹੁਤ ਹਾਈਲਾਈਟ ਕਰਦਾ ਸੀ ਕਿ ਨੇਸ਼ਨ ਜਿਹੜਾ ਹੈਗਾ ਔਰ ਸਟੇਟ ਦੇ ਜਿਹੜੇ ਆਪਸ ਦੇ ਵਿੱਚ ਜਿਹੜੇ ਪਾੜਾ ਪੈਂਦਾ ਜਾ ਰਿਹਾ ਉਹ ਵੱਧਦਾ ਜਾ ਰਿਹਾ, ਉਹ ਹੁਣ ਤਾਂ ਜੀ ਆਲਮੋਸਟ ਇੰਨਾ ਕੁ ਪਾੜਾ ਹੋ ਗਿਆ, ਇਹ ਜੁਦਾ ਜੁਦਾ ਚੀਜ਼ਾਂ ਹੋ ਗਈਆਂ। ਜਿਹੜੀ ਸਟੇਟ ਹੈ ਉਹ ਮੈਂ ਤਾਂ ਇੱਥੇ ਤੱਕ ਕਹੂੰਗਾ ਕਈ ਵਾਰੀ ਐਂਟੀ ਨੈਸ਼ਨਲ ਹੋ ਕੇ ਕੰਮ ਕਰਦੀ ਹੈ, ਅਤੇ ਜਦੋਂ ਨੇਸ਼ਨ ਹੈ ਜਿਹੜਾ ਲੋਕ ਨੇ ਜਦੋਂ ਆਪਣਾ ਉਹ ਹੱਕ ਮੰਗਦੇ ਆ ਤਾਂ ਫਿਰ ਸਟੇਟ ਉਹਨਾਂ 'ਤੇ ਜ਼ਬਰ ਕਰਦੀ ਹੈ। ਸੋ ਹੁਣ ਜਿਹੜੀ ਤੁਸੀਂ ਗੱਲ ਕਰਦੇ ਹੋ ਸੁਰੱਖਿਅਤ ਹੋਣ ਦੀ ਗੱਲ, ਉਹ ਜ਼ਰੂਰੀ ਬਿਲਕੁਲ ਠੀਕ ਹੈ, ਸਰਹੱਦ ਦੇ ਉੱਤੇ ਬੰਦੂਕ ਫੜ ਕੇ ਜਾਂ ਵੱਡਾ ਇੱਕ ਐਟਮ ਬੰਬ ਫੜ ਕੇ ਸੁਰੱਖਿਅਤ ਦੀ ਗੱਲ ਨਹੀਂ ਹੈ। ਹੁਣ ਤਾਂ ਗੱਲ ਇਹ ਹੈ ਕਿ ਕੰਮ ਤਾਂ ਤੁਹਾਡਾ ਇੰਟਰਨੈਟ 'ਤੇ, ਇੰਟਰਨੈਟ ਸੋਸ਼ਲ ਸਿਕਿਉਰਿਟੀ ਦਾ ਵੀ ਜ਼ਿਕਰ ਹੋਣਾ ਚਾਹੀਦਾ, ਬਿਲਕੁਲ ਉੱਥੇ ਜਿਹੜੀ ਹੈਗੀ ਹੈ ਤੁਹਾਡੀ ਜਿਹੜੀ ਟੋਟਲ, ਜਦੋਂ ਤੁਸੀਂ ਇੱਕ ਸਾਈਨ ਕਰਤਾ ਡਾਕੂਮੈਂਟ ਇੰਟਰਨੈਸ਼ਨਲ ਲੈਵਲ 'ਤੇ, ਜਦੋਂ ਤੁਸੀਂ ਆਪਣੇ ਹੱਥ ਵੱਢ ਕੇ ਕਿਸੇ ਮਲਟੀਨੈਸ਼ਨਲ ਕੰਪਨੀ ਨੂੰ ਫੜਾ ਦਿੰਦੇ ਹੋ ਔਰ 1947 ਸਾਡੀ ਸਾਰੀ ਦੀ ਸਾਰੀ ਜਿਹੜੀ ਸਟਰਗਲ ਆ ਉਸ ਤੋਂ ਪਹਿਲਾਂ ਦੀ ਉਹਨੂੰ ਨਗੇਟ ਕਰ ਦਿੰਦੇ ਹੋ, ਉਦੋਂ ਵੀ 1947 ਦੇ ਵਿੱਚ ਅਸੀਂ ਗੋਰੀ ਚਮੜੀ ਤੋਂ ਆਜ਼ਾਦੀ ਨਹੀਂ ਸੀ ਲਈ, ਉਦੋਂ ਵੀ ਇੱਕ ਗਲੋਬਲਾਈਜ਼ਡ ਜਿਹੜਾ ਹੈਗਾ ਇਕਨੋਮਿਕ ਮਾਡਲ ਤੋਂ ਅਸੀਂ ਆਜ਼ਾਦੀ ਲਈ ਸੀ, ਜਿਹੜਾ ਉਸ ਵੇਲੇ ਉਹ ਯੂਨੀਅਨ ਜੈਕ ਦੇ ਥੱਲੇ ਸੀ। ਹੁਣ ਜਿਹੜਾ ਹੈਗਾ, ਹੁਣ ਤਾਂ ਇਹ ਵੀ ਨਹੀਂ ਪਤਾ ਕਿਹਦੇ ਥੱਲੇ ਆ, ਹੁਣ ਤਾਂ ਉਹ ਜਿਹੜਾ ਕੰਟਰੋਲ ਕਰਨ ਵਾਲਾ ਉਹ ਫੇਸਲੈਸ ਹੈ, ਸਾਡੀ ਜਿਹੜੀ ਸੋਵਰੈਨਿਟੀ ਨੂੰ ਕੰਟਰੋਲ ਕਰਨ ਵਾਲਾ ਬੰਦਾ ਉਹ ਫੇਸਲੈਸ ਆ, ਬੰਦਾ ਕੀ ਆ, ਇੱਕ ਕਾਰਪੋਰੇਟ, ਇੱਕ ਕੰਗਲਾਮਰੇਟ ਆ, ਉਹ ਸਿੰਡੀਕੇਟ ਕੀ ਆ, ਉਹ ਸਾਨੂੰ ਇਹ ਪਤਾ ਹੀ ਨਹੀਂ। ਹੁਣ ਜਿਹੜੀ ਹੈਗੀ ਆ ਭਗਤ ਸਿੰਘ ਨੂੰ ਫਾਂਸੀ ਲਾ ਕੇ, ਉਹ ਕਿਉਂਕਿ ਕੋਈ ਉਹ ਲੱਭਣਾ ਹੀ ਨਹੀਂ ਉਹਨੂੰ ਵੀ ਕਿਹਦੇ ਖਿਲਾਫ਼ ਮੈਂ ਪ੍ਰੋਟੈਸਟ ਕਰਨਾ, ਅਤੇ ਇਸ ਲਈ ਭਗਤ ਸਿੰਘ ਨੂੰ ਫਾਂਸੀ ਲਾਉਣ ਦੀ ਵੀ ਸਿਚੁਏਸ਼ਨ ਨਹੀਂ ਆਉਣੀ। ਤੁਹਾਡੇ ਕੋਲ ਸਟਰਗਲ ਕਰਨ ਨੂੰ ਥਾਂ ਹੈ ਨਹੀਂ, ਤੁਹਾਡੀਆਂ ਪੋਲੀਟੀਕਲ ਜਿਹੜੀਆਂ ਪਾਰਟੀਜ਼ ਨੇ ਉਹ ਆਪਸ 'ਚ ਕੰਪੀਟ ਕਰਦੀਆਂ ਨੇ ਕਿ ਅਸੀਂ ਇਹ ਪੋਲਿਸੀਜ਼ ਇੰਪਲੀਮੈਂਟ ਕਿਵੇਂ ਕਰਨੀਆਂ। ਸੋ ਉਹ ਜਿਹੜੀ ਹੈਗੀ ਦੇਸ਼ ਨੂੰ ਕੋਈ ਨਵੇਂ ਪੋਲੀਟੀਕਲ ਮਾਡਲ ਦੀ ਲੋੜ ਹੈ, ਬਿਲਕੁਲ ਬਿਲਕੁਲ। ਉਹ ਤੁਹਾਨੂੰ ਇਹ ਜਿਹੜਾ ਇੱਕ ਦੇਸ਼ ਨੂੰ ਸਪੈਸ਼ਲੀ ਸਾਡੀਆਂ ਜਿਹੜੀਆਂ ਅਕੈਡਮਿਕ ਜਿਹੜੀਆਂ ਇੰਸਟੀਟਿਊਸ਼ਨਸ ਨੇ, ਐਜੂਕੇਸ਼ਨ ਇੰਸਟੀਟਿਊਸ਼ਨਸ ਨੇ, ਮਾਹਰ ਨੇ, ਉਹਨਾਂ ਨੂੰ ਬੈਠ ਕੇ ਬਹੁਤ ਦੇਰ ਦੀ ਗੱਲ ਆ ਕਿ ਸਾਨੂੰ ਜਿਹੜਾ ਪਾਥ ਆਫ ਡਿਵੈਲਪਮੈਂਟ ਹੈ ਇੰਡੀਜਨਸ ਮਾਡਲ ਚਾਹੀਦਾ ਸਾਡਾ। ਸਾਨੂੰ 47 ਤੋਂ ਬਾਅਦ ਅਸੀਂ ਸੋਵੀਅਤ ਯੂਨੀਅਨ ਨੂੰ ਕਵਰ ਕੀ ਨੂੰ ਕਾਪੀ ਕੀਤਾ, ਫਿਰ ਜਦੋਂ ਸੋਵੀਅਤ ਯੂਨੀਅਨ ਟੁੱਟ ਗਿਆ ਫਿਰ ਅਸੀਂ ਛਾਲ ਮਾਰੀ, ਅਸੀਂ ਅਮਰੀਕਾ ਦੀ ਗੋਦੀ 'ਚ ਜਾ ਬੈਠੇ। ਆਪਣਾ ਜਿਹੜਾ ਪਾਥ ਆਫ ਡਿਵੈਲਪਮੈਂਟ ਹੈ, ਤੁਸੀਂ ਦੇਖੋ ਛੋਟੇ ਛੋਟੇ ਦੇਸ਼ ਨੇ ਜਿਹੜੇ ਡੈਨਮਾਰਕ, ਹੋਲੈਂਡ ਵਰਗੇ, ਈਵਨ ਮੈਂ ਤਾਂ ਕਹਿੰਦਾ ਸ਼੍ਰੀਲੰਕਾ ਵਰਗੇ ਹੀ ਸਹੀ, ਉਹਨਾਂ ਦਾ ਵੀ ਆਪਣੀ ਉਹਨਾਂ ਦੀ ਇੱਕ ਸਿਸਟਮ ਆ ਵੀ ਅਸੀਂ ਕਿੱਧਰਲੇ ਪਾਸੇ ਨੂੰ ਜਾਣਾ, ਕੀ ਕਰਨਾ, ਕੀ ਨਹੀਂ ਕਰਨਾ। ਹਿੰਦੁਸਤਾਨ ਐਡਾ ਵੱਡਾ ਦੇਸ਼, ਐਡੀ ਵੱਡੀ ਮੰਡੀ, ਕੇਪੀ ਜੀ ਹੈਰਾਨੀ ਦੀ ਗੱਲ ਆ, ਤੁਸੀਂ ਆਪਣੇ ਪਿੰਡਾਂ ਦੇ ਆਪਾਂ ਮੰਡੀਆਂ 'ਚ ਚਲੇ ਜਾਂਦੇ ਹਾਂ, ਉੱਥੇ ਜਿਹੜਾ ਹੁੰਦਾ ਖਰੀਦਦਾਰ ਮੁੱਲ ਡਿਸਾਈਡ ਕਰਦਾ ਕਿ ਮੈਂ ਕਿਹੜੇ ਭਾਅ 'ਤੇ ਚੀਜ਼ ਖਰੀਦਣੀ ਹੈ। ਇਹ ਪਹਿਲਾ ਦੇਸ਼ ਹੈ ਜਿੱਥੇ ਵੇਚਣ ਵਾਲੇ, ਇਹ ਪਹਿਲੀ ਮੰਡੀ ਹੈ ਮੈਨੂੰ ਲੱਗਦਾ ਜਿੱਥੇ ਵੇਚਣ ਵਾਲਾ ਡਿਸਾਈਡ ਕਰਦਾ ਮੈਂ ਵੇਚੂ ਇਸ ਭਾਅ 'ਤੇ, ਤੂੰ ਖਰੀਦਣੀ ਹੈ, ਤੈਨੂੰ ਖਰੀਦਣੀ ਵੀ ਪਊਗੀ। ਸੋ ਇੱਕ ਲੀਡਰਸ਼ਿਪ, ਜੇ ਮੋਦੀ ਸਾਹਿਬ ਵਾਕਈ ਬੜੇ ਸਟਰੋਂਗ ਲੀਡਰ ਨੇ, ਮੈਂ ਉਹਨਾਂ ਕੋਲੋਂ ਇਹ ਐਕਸਪੈਕਟ ਜ਼ਰੂਰ ਕਰੂੰਗਾ ਕਿ ਇਸ ਨੂੰ ਬਦਲ ਕੇ ਦਿਖਾ ਦੇਣ ਕਿ ਜੀ ਅਸੀਂ ਅਸੀਂ ਖਰੀਦਦਾਰ ਹਾਂ, ਅਸੀਂ 130 ਕਰੋੜ ਲੋਕ ਹੈ, ਅਸੀਂ ਤੁਹਾਡਾ ਮਾਲ ਖਰੀਦਾਂਗੇ ਅਤੇ ਆਪਣੀ ਮਰਜ਼ੀ 'ਤੇ ਖਰੀਦਾਂਗੇ, ਜੇ ਖਰੀਦਣਾ ਵੀ ਹੈ ਕਿ ਨਹੀਂ ਖਰੀਦਣਾ ਉਹ ਉਸ ਦੇ ਉੱਤੇ ਦਿਖਾਉਣਾ ਪਊਗਾ। ਬਿਲਕੁਲ ਬਿਲਕੁਲ, ਪਾਕਿਸਤਾਨ ਵਰਗੇ ਟਹੇ ਦੇਸ਼ ਨੂੰ, ਜਿਹੜਾ ਦੇਸ਼ ਇਸ ਵੇਲੇ ਇੱਕ ਖਤਮ ਹੋਣ ਦੀ ਕਗਾਰ 'ਤੇ ਆਇਆ ਹੈ, ਔਰ ਉਹ ਜਿਹੜਾ ਫਾਈਨੈਂਸ਼ੀਅਲੀ, ਪੋਲੀਟੀਕਲੀ, ਸਾਰੇ ਪਾਸੇ ਉਹਦੇ ਸ਼ਾਇਦ ਜੋਗ੍ਰਾਫਿਕਲੀ ਵੀ ਖਤਮ ਹੋ ਜਾਵੇ। ਸੋ ਉਸ ਦੇਸ਼ ਦੇ ਨਾਲ ਕੰਪੀਟ ਕਰਨ ਦੀ ਬਜਾਏ ਇਹ ਖੜ ਕੇ ਕਹਿਣ ਜੀ ਹਾਂਜੀ ਆਹ ਜਿਹੜਾ ਹੈਗਾ ਇੰਟਰਨੈਸ਼ਨਲ ਮਾਡਲ, ਇੱਕ ਜਿਹੜੇ ਹੈਗੇ ਇਹਨਾਂ ਕੋਲ ਵੀ ਬੜੇ ਮਾਹਰ ਨੇ, ਬਹੁਤ ਸਾਰੇ ਮਾਹਰ ਨੇ, ਇੱਕ ਇੰਡੀਜਨਸ ਜਿਹੜਾ ਸਾਡਾ ਪਾਥ ਆਫ ਡਿਵੈਲਪਮੈਂਟ ਜੇ ਬਣਾ ਕੇ ਦੇਣ, ਬਹੁਤ ਵੱਡੀ ਸੇਵਾ ਹੋਊ। ਬਹੁਤ ਬਹੁਤ ਅਹਿਮ ਗੱਲ ਕਹੀ ਹੈ ਤੁਸੀਂ ਕਿ ਪਾਕਿਸਤਾਨ ਨਾਲ ਮੁਕਾਬਲਾ ਕਰਨ ਦੀ ਜ਼ਰੂਰਤ ਨਹੀਂ ਹੈਗੀ, ਸਾਡੇ ਕੋਲ ਐਡੀ ਵੱਡੀ ਮੰਡੀ ਹੈਗੀ ਹੈ, ਉਸ ਨੂੰ ਪ੍ਰਭਾਸ਼ਿਤ ਕਰਨ ਦੀ ਜ਼ਰੂਰਤ ਹੈਗੀ ਹੈ ਵਿਸ਼ਵ ਪੱਧਰ 'ਤੇ, ਕਿ ਅਸੀਂ ਐਡੀ ਵੱਡੀ ਮੰਡੀ ਹੈਗੇ ਹਾਂ, ਅਸੀਂ ਤੁਹਾਡਾ ਮਾਲ ਖਰੀਦਣਾ ਜਾਂ ਨਹੀਂ ਖਰੀਦਣਾ, ਸਾਡੀ ਮੰਡੀ ਵਿੱਚ ਆਓਗੇ ਤੁਸੀਂ ਕਿ ਨਹੀਂ ਆਓਗੇ, ਇਹ ਜ਼ੋਰ ਦਿਖਾਉਣਾ ਹੋਊਗਾ। ਜਫੀਆਂ ਪਾਉਣਾ,
हाथ मिलाने नाल जां ब्रांडिंग करना कुछ नहीं होना गा उस मॉडल नूं बदलने की जरूरत हैगी आ जिथे तुहाडा डंका वजे कि 130 करोड़ की आबादी है तो साडी मंडी जो कहती है वह होगा जे देश नूं सुपर पावर बनाउणा वाकई ਗੱਲਾਂ ਬਾਤਾਂ ਨਾਲ ਨਹੀਂ ਜੇ ਦੇਸ਼ ਨੂੰ ਸੁਪਰ ਪਾਵਰ ਬਣਾਉਣਾ ਦੱਸਣਾ ਪਊਗਾ ਸਾਡੀ ਮੰਡੀ ਵਿੱਚ ਕਿੰਨਾ ਦਮ ਹੈਗਾ ਬ੍ਰੇਕ ਤੋਂ ਵਾਪਸ ਆ ਕੇ ਫੈਸਲਾ ਦੇਸ਼ ਦਾ ਜਾਰੀ ਹੈ।